ਕਹਿ ਰਹੇ ਨਾ ਕਿ ਮੈਂ ਅੱਗੇ ਮੂਵ ਆਨ ਹੋ ਗਈ, ਮੇਰੇ ਰਿਲੇਸ਼ਨ ਬਣ ਗਏ, ਸਰ ਮੈਂ ਇਹਨਾਂ ਤੋਂ ਹੀ ਸਾਰਾ ਹਿਸਾਬ ਕਿਤਾਬ ਲੈਣਾ, ਮੇਰੀ ਲਾਈਫ ਇਹ ਬੰਦਿਆਂ ਕਰਕੇ ਖਰਾਬ ਹੋਈ ਹੈ। ਮੇਰਾ ਸਹੁਰਾ ਕਹਿੰਦਾ ਸੀ ਮੇਰੇ ਕੋਲੇ ਬਹਿ ਕੇ ਇਹਦਾ ਫੋਨ ਸਪੀਕਰ ਤੇ ਲਾ ਕੇ ਗੱਲ ਕਰਨੀ ਹੈ ਕਹਿੰਦਾ। ਬੱਚੇ ਨੂੰ ਗਵਾ ਚੁੱਕੇ, ਮੈਨੂੰ ਬਹੁਤ ਦੁੱਖ ਹੈ ਧੀਏ, ਔਰ ਤੇਰਾ ਦੁੱਖ ਜਿਹੜਾ ਮੈਂ ਆਪਣਾ ਸਮਝਾ ਸਰ, ਕੁੜੀ ਇਹ ਥੋੜੀ ਹੈ ਵੀ ਜੇ ਬਾਹਰ ਆ ਗਈ ਤਾਂ ਸਰ ਉਹ ਠੱਗੀ ਮਾਰੂਗੀ। ਸਰ ਮੈਂ ਟੈਟੂ ਪਵਾਇਆ ਇਹਦੇ ਨਾਂ ਦਾ, ਇਹਦੀ ਹੈਕ ਤੇ ਟੈਟੂ ਪਵਾਇਆ ਮੇਰੇ ਨਾਂ ਦਾ, ਸੰਦੀਪ ਜੀ ਤੁਹਾਡੇ ਮਾਤਾ ਪਿਤਾ ਬੜਾ ਸਤਿਕਾਰ ਹੈ, ਔਰ ਤੁਸੀਂ ਤੁਹਾਡੀ ਮਾਤਾ ਜੀ ਮੇਰੇ ਵਾਸਤੇ ਰਿਸਪੈਕਟਡ ਨੇ, ਔਰ ਚੱਕਰ ਕੀ ਹੈ ਇਹ ਕਿ ਤੁਸੀਂ 68 ਲੱਖ ਰੁਪਈਆ 3 ਅਕਾਊਂਟਾਂ ਵਿੱਚ ਪਾਇਆ, ਉਸ ਤੋਂ ਬਾਅਦ ਕੇਸ ਦਰਜ ਹੋਇਆ, ਔਰ ਇਹ ਤੁਸੀਂ ਕਹਿਣਾ ਕੀ ਚਾਹੁੰਦੇ ਇਸ ਮਾਮਲੇ ਬਾਰੇ? ਤੇ ਇੱਕ ਇੰਸਪੈਕਟਰ ਨੇ ਅਮਨਪਾਲ ਸਿੰਘ, ਉਹਨਾਂ ਨੇ ਇੱਕ ਐਪਲੀਕੇਸ਼ਨ ਤੇ ਆਪਣੇ ਆਪ ਤੁਹਾਡੇ ਸਾਈਨ ਕੀਤੇ, ਜਿਹੜੇ ਕਿ ਸਾਈਨ ਪ੍ਰੂਫ ਕਰਨਗੇ ਕੋਰਟ ਦੇ ਵਿੱਚ, ਔਰ ਤੁਹਾਡੇ ਤੇ ਐਫ ਆਈ ਆਰ ਦਰਜ ਹੋ ਚੁੱਕੀ ਹੈ, ਔਰ ਪੁਲਿਸ ਤੁਹਾਨੂੰ ਜਿਹੜੀ ਆ ਔਰ ਅਰੈਸਟ ਕਰ ਸਕਦੀ ਕਿਸੇ ਵੇਲੇ ਵੀ, ਔਰ ਤੁਹਾਡੇ ਤੇ ਵਾਰੰਟ ਇਸ਼ੂ ਜਿਹੜੀ ਹੈ ਪੁਲਿਸ ਕਰ ਰਹੀ ਹੈ। ਸਰ ਲੈਟ ਮੀ ਥੈਂਕ ਯੂ ਵੈਰੀ ਮਚ ਸਰ, ਮੈਨੂੰ ਕਾਲ ਕਰਨ ਵਾਸਤੇ, ਕਿਉਂਕਿ ਡੇਲੀ ਪੋਸਟ ਨੇ ਸਰ ਮੇਰੀ ਗੱਲ ਬਿਨਾਂ ਸੁਣੇ ਆ ਜਿਹੜੀ ਮੇਰੀ ਵੀਡੀਓ ਅਪਡੇਟ ਕੀਤੀ ਹੈ ਫੇਸਬੁੱਕ ਤੇ, ਰਾਈਟ? ਤੇ ਥੈਂਕ ਯੂ ਕਿ ਤੁਸੀਂ ਮੈਨੂੰ ਕਾਲ ਕੀਤੀ, ਕਿ ਮੈਨੂੰ ਆਪਦਾ ਪੱਖ ਰੱਖਣ ਦਾ ਇੱਥੇ ਮਤਲਬ ਤਸਵੀਰ ਦੀ ਇਜਾਜ਼ਤ। 1 ਸੈਕਿੰਡ, ਅਸੀਂ ਤੁਹਾਡੀ ਜਿਹੜੀ ਤਸਵੀਰ ਹੈ ਉਹ ਵੀ ਟੈਲੀਕਾਸਟ ਕਰ ਰਹੇ ਹਾਂ, ਕਿਉਂਕਿ ਤੁਸੀਂ ਬਸ ਸਰ ਜਿੱਥੇ ਮਰਜ਼ੀ ਟੈਲੀਕਾਸਟ ਕਰ ਦਿਓ, ਕਿਉਂਕਿ ਜੇ ਮੈਂ ਝੂਠੀ ਹੁੰਦੀ ਸਰ ਮੈਂ ਕਦੇ ਤੁਹਾਡੇ ਨਾਲ ਗੱਲ ਨਹੀਂ ਸੀ ਕਰਨੀ ਤੁਹਾਡੇ ਨਾਲ। ਅਸੀਂ ਬਿਲਕੁਲ ਅੰਡਰਸਟੈਂਡ ਕਰਦੇ ਹਾਂ ਆ। ਤੇ ਸਰ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਸਰ, 2016 ਚ ਮੈਂ ਇੱਥੇ ਆਈ ਸੀਗੀ ਜੀ ਕੈਨੇਡਾ ਦੇ ਵਿੱਚ ਸਰ ਸਟੱਡੀ ਬੇਸ ਤੇ, ਮੇਰੀ ਜਿਹੜੀ ਸਟੱਡੀ ਆ ਸਰ 19 ਚ ਖਤਮ ਹੋ ਚੁੱਕੀ ਸੀਗੀ ਆਲਰੇਡੀ ਜੀ, ਉਦੋਂ ਲਾਸਟ ਸਮੈਸਟਰ ਚੱਲਦਿਆ ਸੀਗਾ ਸਰ ਮੇਰਾ, ਤੇ ਇਹਨਾਂ ਨੇ ਮੈਨੂੰ 16 ਚ ਭਗਤੇ ਭਾਈ ਕੇ ਜਿਹੜੇ ਜਗਸੀਰ ਸਿੰਘ ਕਹਿ ਰਹੇ, ਉੱਥੇ ਮੇਰੀ ਮਾਸੀ ਆ, ਉਹ ਮੰਮੀ ਦੇ ਭੂਆ ਜੀ ਦੀ ਬੇਟੀ ਜੀ ਜੀ, ਉਹਨਾਂ ਨੂੰ ਉੱਥੇ ਉਹਨਾਂ ਦੇ ਬੇਟਿਆਂ ਦਾ ਇਹ ਫਰੈਂਡ ਸੀਗਾ, ਉੱਥੇ ਇਹਨੇ ਮੈਨੂੰ ਦੇਖ ਕੇ ਉਦੋਂ ਤੋਂ ਸਾਰੇ ਨੇ ਮੇਰੀਆਂ ਮਿੰਨਤਾਂ ਕਰਨੀਆਂ ਸਟਾਰਟ ਕਰਤੀਆਂ, ਈਵਨ ਕਿ ਆ ਜਿਹੜੇ ਦੇ ਫਰੈਂਡਸ ਆਲਰੇਡੀ ਕਾਨਫਰੰਸ ਤੇ ਨੇ ਨਾ, ਇਹਨਾਂ ਦੇ ਮੈਂ ਸਕਰੀਨਸ਼ਾਟ ਤੁਹਾਨੂੰ ਭੇਜ ਸਕਦੀ ਹਾਂ ਇੰਸਟਾਗ੍ਰਾਮ ਤੇ, ਮਿੰਨਤਾਂ ਕਰ ਕਰਕੇ 2.5 ਸਾਲ ਮੇਰੇ ਮਾਂ ਪਿਓ ਦੇ ਪਿੱਛੇ ਲਾ ਕੇ ਇਹਨਾਂ ਨੇ ਰਿਸ਼ਤਾ ਲਿਆ ਸਰ ਮੇਰਾ, ਜਦੋਂ ਕਿ ਅਸੀਂ ਇਹ ਕਹਿ ਰਹੇ ਸੀ ਵੀ ਅਸੀਂ ਪਾਪਾ ਦਾ ਲਿਵਰ ਟ੍ਰਾਂਸਪਲਾਂਟ ਕਰਾਇਆ, 60 ਲੱਖ ਰੁਪਇਆ ਸਾਡਾ ਉਦੋਂ ਲੱਗ ਗਿਆ, ਫਿਰ ਇਹਨਾਂ ਨੇ ਮੈਨੂੰ ਭੇਜਿਆ, ਫਿਰ ਮੇਰੇ ਬ੍ਰਦਰ ਨੂੰ ਭੇਜਿਆ, ਤੇ ਵੀ ਸਾਡੇ ਕੋਲੇ ਹੁਣ ਗੁੰਜਾਇਸ਼ ਨਹੀਂ ਹੈਗੀ। ਉਹ ਤੋਂ ਬਾਅਦ ਸਰ ਮੇਰੇ ਕੋਲੇ ਸਾਰੇ ਸਕਰੀਨਸ਼ਾਟ, ਮੈਂ ਤੁਹਾਨੂੰ ਰਿਕਾਰਡਿੰਗ ਵੀ ਸੁਣਾ ਸਕਦੀ ਹਾਂ ਇਹ ਚੀਜ਼ਾਂ ਦੀਆਂ, ਜਦੋਂ ਇਹਨੇ ਮਿੰਨਤਾਂ ਕੀਤੀਆਂ ਮੇਰੇ ਬ੍ਰਦਰ ਦੀਆਂ ਸਾਰਿਆਂ ਦੀਆਂ ਵੀ ਮੇਰੇ ਨਾਲ ਹੀ ਆ ਕੇ ਇੱਥੇ ਵਿਆਹ ਕਰਾਵੇ, ਰਾਈਟ? ਉਹ ਤੋਂ ਬਾਅਦ ਸਰ ਮੇਰੇ ਨਾਲ ਕੀ ਹੋਇਆ ਕਿ ਜਦੋਂ ਮੈਂ 19 ਚ, ਮੇਰਾ ਮਕਸਦ ਸਿਰਫ ਸੀਗਾ ਵੀ ਇਹਨੂੰ ਜਾ ਕੇ ਮਿਲਣਾ, ਇਹਨਾਂ ਨੇ ਕਿਹਾ ਨਹੀਂ ਅਸੀਂ ਵਿਆਹ ਕਰਨਾ, ਸਾਰੇ ਪੈਸੇ ਅਸੀਂ ਖਰਚ ਕਰਾਂਗੇ, ਉਹੀ ਪੈਸੇ ਸਰ ਉਦੋਂ ਜ਼ਿਆਦਾ ਪੈਸੇ ਮੇਰੇ ਮਾਂ ਪਿਓ ਨੇ ਇਹਨਾਂ ਦੇ ਵਿਆਹ ਤੇ ਖਰਚ ਕੀਤੇ ਆ। ਸਰ ਕੋਈ ਕੁੜੀ ਜਿਹਨੇ ਠੱਗੀ ਮਾਰਨੀ ਹੋਵੇ ਨਾ ਤਾਂ ਉਹ ਟੈਟੂ ਪਾਉਂਦੀ ਹੈ ਬਾਂਹ ਤੇ, ਨਾ ਹੀ ਉਹ ਪ੍ਰੈਗਨੈਂਟ ਹੁੰਦੀ ਹੈ ਸਰ, ਇੰਨਾ ਕਿ ਤਾਂ ਤੁਸੀਂ ਵੀ ਸਮਝਦੇ ਹੋ। ਤੁਸੀਂ ਕਿਸੇ ਬੱਚੇ ਨੂੰ ਜਨਮ ਦੇਣ ਵਾਲੀ ਸੀ? ਔਰ ਮੈਂ ਉਹੀ ਦੱਸ ਰਹੀ ਹਾਂ ਸਰ, 4.5 ਮਹੀਨਿਆਂ ਦੀ ਪ੍ਰੈਗਨੈਂਟ ਸੀ ਮੈਂ, ਮੇਰੀ ਹਾਈ ਰਿਸਕ ਪ੍ਰੈਗਨੈਂਸੀ, ਮੇਰੇ ਕੋਲੇ ਸਾਰੀਆਂ ਰਿਪੋਰਟਸ ਪਈਆਂ ਨੇ, ਮੈਨੂੰ ਇੱਕ ਹੀ ਗੱਲ ਉਹਨਾਂ ਨੇ ਕਹੀ ਸੀ ਡਾਕਟਰ ਨੇ, ਇਹਨਾਂ ਦੇ ਹੀ ਪਿੰਡ ਦੀ ਡਾਕਟਰ ਨੇ, ਉਹਨੂੰ ਵੀ ਚਾਹੇ ਫੋਨ ਲਾ ਲਓ, ਉਹ ਕਹਿੰਦੀ ਵੀ ਤੂੰ ਵਾਸ਼ਰੂਮ ਤੱਕ ਵੀ ਤੁਰ ਕੇ ਨਹੀਂ ਜਾਣਾ। ਜਦੋਂ ਲਾਕਡਾਊਨ 'ਚ ਮੈਂ ਉੱਥੇ ਫਸੀ ਹੋਈ ਸੀ, ਮੈਂ ਕਿਹਾ ਗੁਰਪਿੰਦਰ ਆਪਾਂ ਕੈਨੇਡਾ ਬਾਅਦ 'ਚ ਵੀ ਜਾ ਸਕਦੇ ਹਾਂ, ਆਪਣਾ ਬੱਚਾ ਜ਼ਿਆਦਾ ਜ਼ਰੂਰੀ ਹੈ, ਪਲੀਜ਼ ਲੈਟ ਮੀ ਸਟੇ ਹੇਅਰ, ਹੈ ਨਾ? ਐਂਡ ਹੀ ਵਾਸ ਦਾ ਵਨ ਹੂ ਟੋਲਡ ਮੀ ਨਹੀਂ ਨਹੀਂ ਯੂ ਹੈਵ ਟੂ ਗੋ, ਕੈਨੇਡਾ ਇੰਪੋਰਟੈਂਟ ਹੈ। ਸਰ ਸਾਰਿਆਂ ਨੂੰ ਪਤਾ ਕਿ ਇੰਸ਼ੋਰੈਂਸ ਇੱਥੇ ਕਵਰ ਨਹੀਂ ਕਰਦੀ, ਹੈ ਨਾ? ਪ੍ਰੈਗਨੈਂਸੀ, ਪ੍ਰੀ ਐਗਜ਼ਿਸਟਿੰਗ ਪ੍ਰੈਗਨੈਂਸੀ ਕਵਰ ਨਹੀਂ ਹੁੰਦੀ। ਬਾਅਦ 'ਚ ਕੀ ਹੋਇਆ ਸਰ, 18 ਘੰਟਿਆਂ ਦੀ ਇਕੋਨਮੀ ਕਲਾਸ ਦੇ ਵਿੱਚ ਮੈਨੂੰ ਇਹਨਾਂ ਨੇ ਫਲਾਈਟ ਦੇ ਵਿੱਚ ਭੇਜਿਆ, ਜਿੱਥੇ ਸਿਰਫ ਇੱਕ ਪਾਣੀ ਦੀ ਬੋਟਲ ਮੈਨੂੰ ਮਿਲੀ 18 ਘੰਟਿਆਂ 'ਚ ਸਰ, ਇੱਕ ਪਾਣੀ ਦੀ ਬੋਟਲ, ਮੈਂ 4.5 ਮਹੀਨਿਆਂ ਦੀ ਪ੍ਰੈਗਨੈਂਟ ਸੀਗੀ। ਕਿਉਂਕਿ ਸਰ ਰੈਸਕਿਊ ਫਲਾਈਟ ਦੇ ਵਿੱਚ ਤੁਹਾਨੂੰ ਪੂਰੀ ਸਰਵਿਸ ਨਹੀਂ ਮਿਲੀ ਹੋਣੀ ਮੈਂ ਮੰਨਦਾ, ਔਰ ਮੈਨੂੰ ਬੜਾ ਦੁੱਖ ਹੈ ਤੁਹਾਡੇ ਨਾਲ ਇਸ ਤਰ੍ਹਾਂ ਹੋਇਆ। ਸੁਣਿਓ ਪਲੀਜ਼ ਸਰ, ਪਲੀਜ਼ ਮੇਰੀ ਰਿਕੁਐਸਟ ਹੈ ਸਰ, ਮੇਰੀ, ਮੈਂ ਬਹੁਤ ਅੰਦਰੋਂ ਭਰੀ ਹੋਈ ਸੀ ਸਰ, ਆਈ ਰੀਅਲੀ ਵਾਂਟਡ ਯੂ ਟੂ ਕਾਲ ਮੀ। ਔਰ ਸਰ ਉਸ ਤੋਂ ਬਾਅਦ ਕੀ ਹੋਇਆ, ਮੈਨੂੰ ਇੱਥੇ ਪਹੁੰਚ ਕੇ ਬ੍ਰਦਰ ਨੇ ਰਿਸੀਵ ਕੀਤਾ, 2 ਦਿਨਾਂ ਬਾਅਦ ਸਰ ਮੈਨੂੰ ਇੰਨੀ ਜ਼ਿਆਦਾ ਮਤਲਬ ਬਲੀਡਿੰਗ ਹੋਈ ਹੈ, ਮੈਂ 911 ਕਾਲ ਕਰਕੇ ਐਂਬੂਲੈਂਸ ਗਈ ਹਾਂ, ਬ੍ਰੈਂਪਟਨ ਸੈਨੇਟਰੀ ਹਸਪੀਟਲ ਦੀਆਂ ਸਾਰੀਆਂ ਰਿਪੋਰਟਸ ਇਹਦੇ ਕੋਲੇ ਹੈ। ਉਸ ਤੋਂ ਬਾਅਦ ਸਰ ਉਹਨਾਂ ਨੇ ਮੈਨੂੰ ਪੁੱਛਿਆ ਵੀ ਯੂ ਵਾਂਟ ਟੂ ਕੀਪ ਦਾ ਬੇਬੀ, ਆਈ ਸੈਡ ਕਿ ਯੈਸ ਆਈ ਵਾਂਟ ਟੂ ਕੀਪ ਦਾ ਬੇਬੀ, ਦੇ ਗੇਵ ਮੀ ਦਾ ਇੰਜੈਕਸ਼ਨ ਟੂ ਸਟਾਪ ਦਾ ਬਲੀਡਿੰਗ। ਫਿਰ ਉਸ ਤੋਂ ਬਾਅਦ ਸਟਾਪ ਹੋਈ ਨਹੀਂ ਸਰ ਬਲੀਡਿੰਗ, ਬਹੁਤ ਘੱਟ ਗਈ ਸੀਗੀ ਬਲੀਡਿੰਗ, ਮੈਨੂੰ ਲੱਗਿਆ ਮੇਰਾ ਬੱਚਾ ਠੀਕ ਹੈ। ਫਿਰ ਸਰ ਮੈਂ ਮੌਂਟਰੀਅਲ ਕਿਊਬਿਕ, ਮੇਰੀ ਜਿਹੜੀ ਸੀ ਸਟੱਡੀ ਲਾਸਟ ਸਮੈਸਟਰ, ਤੁਹਾਨੂੰ ਮੈਂ ਦੱਸਿਆ ਮੇਰਾ ਕੰਪਲੀਟ ਹੋ ਕੇ ਡਨ, ਮੈਂ ਟ੍ਰਾਂਸਕ੍ਰਿਪਟ ਲੈਣੀਆਂ ਸੀ,
ਮੈਂ ਮੋਂਟਰੀਅਲ ਮੂਵ ਹੋ ਗਈ ਸੀਗੀ ਮੈਂ ਬ੍ਰਦਰ ਕੋਲੋਂ ਮੋਂਟਰੀਅਲ ਗਈ ਸਰ ਉੱਥੇ ਜਾ ਕੇ ਮੇਰੇ ਮਤਲਬ ਹੋ ਤਾਂ ਲੇਬਰ ਪੇਨ ਰਹੀ ਸੀ ਪਰ ਮੇਰੀ ਫਸਟ ਪ੍ਰੈਗਨੈਂਸੀ ਕਰਕੇ ਮੈਨੂੰ ਪਤਾ ਹੀ ਨਹੀਂ ਸੀ ਵੀ ਇਹ ਲੇਬਰ ਪੇਨਾਂ ਹੁੰਦੀਆਂ ਇੱਦਾਂ ਮੈਂ ਕਿਹਾ ਵੀ ਮੇਰੇ ਦਰਦ ਹੋਏ ਜਾ ਰਹੇ ਸਰ ਮੈਂ ਉਸ ਤੋਂ ਬਾਅਦ ਮੈਂ ਜਦੋਂ ਦੋ ਤਿੰਨ ਦਿਨ ਇਹਨੇ ਇਹ ਡਰਦਾ ਸੀਗਾ ਪੈਸਿਆਂ ਤੋਂ ਵੀ ਮੈਨੂੰ ਪੈਸੇ ਨਾ ਭੇਜਣੇ ਪੈ ਜਾਣ ਸੰਦੀਪ ਨੂੰ ਇਹਨੇ ਮੇਰਾ ਫੋਨ ਚੱਕਣਾ ਬੰਦ ਕਰਤਾ ਸਰ ਉਹ ਲੇਬਰ ਪੇਨਾਂ ਚ ਮੈਂ 911 ਕਾਲ ਕਰਕੇ ਐਂਬੂਲੈਂਸ ਤੇ ਫੇਰ ਉੱਥੇ ਕਿਉਂ ਇੱਕ ਹਸਪੀਟਲ ਗਈ ਆ ਉੱਥੇ ਜਾ ਕੇ ਸਰ 4 ਵਜੇ ਤੱਕ ਉੱਥੇ ਜਿਹੜੀ ਉੱਥੋਂ ਦੀ ਮਤਲਬ ਲੇਡੀ ਹਸਪੀਟਲ ਚ ਮੈਨੂੰ ਡਾਕਟਰ ਨੇ ਚੈੱਕ ਕੀਤਾ ਉਹ ਮੈਨੂੰ ਸਵੇਰੇ 4 ਵਜੇ ਤੱਕ ਕਹਿੰਦੀ ਰਹੀ ਕਿ ਬੱਚੇ ਦੀ ਧੜਕਣ ਬਿਲਕੁਲ ਠੀਕ ਹੈ ਬਿਲਕੁਲ ਠੀਕ ਹੈ ਉਸ ਤੋਂ ਬਾਅਦ ਸਰ ਲੇਬਰ ਪੇਨਾਂ ਹੋਣ ਕਰਕੇ ਪ੍ਰੋਪਰ ਡਿਲੀਵਰੀ ਨਾਲ ਮੇਰਾ ਮਿਸਕੈਰੇਜ ਹੋਇਆ ਸਰ ਮੈਂ ਤੋਂ ਵੱਧ ਕੋਈ ਨਹੀਂ ਰੋਇਆ ਸਰ ਮੇਰੇ ਤੋਂ ਵੱਧ ਦੁੱਖ ਕੋਈ ਨਹੀਂ ਜਾਣ ਸਕਦਾ ਆਪਣੇ ਬੱਚੇ ਨੂੰ ਖੋਣ ਦਾ ਓਕੇ ਸੰਦੀਪ ਹੋਲਡ ਆਨ ਫਾਰ ਸੈਕੰਡ ਸੰਦੀਪ ਹੋਲਡ ਆਨ ਸੰਦੀਪ ਹੋਲਡ ਆਨ ਫਾਰ ਸੈਕੰਡ ਸਰ ਇੱਕ ਲਾਸਟ ਸਰ ਇਹਨੇ ਮੈਨੂੰ ਕਿਹਾ ਕਹਿੰਦਾ ਬੱਚਾ ਜਿਉਂਦੇ ਤੋਂ ਤਾਂ ਤੂੰ ਮੈਨੂੰ ਸੱਦਣਾ ਸੀ ਹੁਣ ਜੇ ਮਰ ਵੀ ਗਿਆ ਤਾਂ ਇੱਥੋਂ ਲਿਖਵਾ ਕੇ ਮੈਨੂੰ ਭੇਜ ਵੀ ਮੈਨੂੰ ਮੇਰਾ ਹਸਬੰਡ ਇੱਥੇ ਚਾਹੀਦਾ ਇਹਨੂੰ ਸਿਰਫ ਕੈਨੇਡਾ ਨਾਲ ਮਤਲਬ ਹੈ ਪਹਿਲਾਂ ਇਹਨਾਂ 25 ਲੱਖ ਦੀ ਠੱਗੀ ਵੱਜੀ ਹੋਈ ਹੈ ਸਰ ਉਹ ਇਹਦਾ ਪਾਸਪੋਰਟ ਲੈ ਕੇ ਵੀ ਭੱਜ ਗਿਆ ਏਜੰਟ ਉਦੋਂ ਤਾਂ ਨਹੀਂ ਮੈਂ ਇਹਨੂੰ ਕੁਛ ਓਕੇ ਹੋਲਡ ਆਨ ਬਸ ਨਾ ਹੋਲਡ ਆਨ ਫਸਟ ਆਫ ਆਲ ਸੰਦੀਪ ਮੈਨੂੰ ਦੁੱਖ ਹੈ ਕਿ ਤੁਸੀਂ ਬੱਚੇ ਦੀ ਮਾਂ ਬਣਨਾ ਸੀ ਕਸ਼ਟ ਸਹੀ ਔਰ ਬੱਚਾ ਜ਼ਿੰਦਗੀ ਹੋਲਡ ਆਨ ਬੇਟਾ ਇੱਕ ਸੈਕਿੰਡ ਹੋਲਡ ਆਨ ਜਦੋਂ ਮੇਰੀ ਨਣਾਨ ਨੇ ਮੈਨੂੰ ਇੱਕ ਸੈਕਿੰਡ ਹੋਲਡ ਆਨ ਇੱਕ ਮਿੰਟ ਹੋਲਡ ਆਨ ਹੁਣ ਮੇਰੀ ਟਰਨ ਸੁਣੋ ਸੰਦੀਪ ਜੀ ਫਸਟ ਆਫ ਆਲ ਮੈਨੂੰ ਬੜਾ ਦੁੱਖ ਹੋਇਆ ਕਿ ਆਪ ਜੀ ਨੇ ਮਾਂ ਬਣਨਾ ਸੀ ਤੁਸੀਂ ਕੁਦਰਤ ਸੁਣੋ ਇੱਕ ਸੈਕਿੰਡ ਲਿਸਨ ਟੂ ਮੀ ਸੰਦੀਪ ਜੀ ਸੁਣੋ ਮੈਨੂੰ ਲੈਟ ਮੀ ਫਿਨਿਸ਼ ਮਾਈ ਹੁਣ ਨਾਓ ਇਜ਼ ਮਾਈ ਟਰਨ ਔਰ ਮੈਨੂੰ ਬੜਾ ਦੁੱਖ ਹੈ ਮੈਨੂੰ ਅਫਸੋਸ ਹੈ ਕਿ ਜੋ ਕੁਛ ਤੁਹਾਡੇ ਨਾਲ ਵਾਪਰਿਆ ਬੱਚੇ ਨੇ ਵਾਪਰਿਆ ਮੈਨੂੰ ਬਹੁਤ ਜ਼ਿਆਦਾ ਦੁੱਖ ਹੈ ਔਰ ਅਸੀਂ ਇਸ ਦੁੱਖ ਨੂੰ ਪਿੰਡੇ ਤੇ ਹੰਡਾਉਂਦੇ ਹੋਏ ਅਸੀਂ ਤੁਹਾਡੇ ਨਾਲ ਅਫਸੋਸ ਪ੍ਰਗਟ ਕਰਦੇ ਹਾਂ ਕੰਪਨੀਆਂ ਦੇ ਨੰਬਰ ਲੈ ਕੇ ਕਾਲ ਕਰੋ ਮਿਸ ਕੈਰੇਜ ਤੋਂ ਬਾਅਦ ਵੀ ਇਹ ਬੰਦੇ ਨੇ ਮੈਨੂੰ 1 ਰੁਪਿਆ ਤੱਕ ਨਹੀਂ ਦਿੱਤਾ ਆਪਦੇ $4-5 ਡਾਲਰ ਦੇ ਬਿੱਲ ਮੈਂ ਪੇ ਕੀਤੇ ਆ ਓਕੇ $100 ਦੀ ਮੈਂ ਕੋਈ ਨਹੀਂ ਸੀ ਸਾਰੀ ਦਾ ਐਕਸੀਡੈਂਟ ਹੋਇਆ ਔਰ ਸੰਦੀਪ ਸੁਣੋ ਗੱਲ ਸੰਦੀਪ ਜੋ ਟਾਈਮ ਇਜ਼ ਓਵਰ ਨਾਓ ਇਜ਼ ਮਾਈ ਟਰਨ ਨਾਓ ਲਿਸਨ ਟੂ ਮੀ ਆਈ ਏ ਹੋਸਟ ਤੁਸੀਂ ਹੁਣ ਸੁਣੋ ਮੈਂ ਤੁਹਾਨੂੰ ਸਮਾਂ ਦੇ ਚੁੱਕਾ ਸ਼ੋਰ ਸਰ ਗੋ ਅਹੈਡ ਓਕੇ ਤੁਸੀਂ ਹੁਣ ਜਿੰਨੇ ਚੱਕ ਮੈਂ ਤੁਹਾਨੂੰ ਆਗੇ ਦੇਵਾਂਗਾ ਤੁਸੀਂ ਕੋਈ ਵੀ ਆਪਣੀ ਸਟੇਟਮੈਂਟ ਦੇਣ ਵਾਸਤੇ ਆਪਣੇ ਆਪ ਨੂੰ ਪ੍ਰੋਸੀਡ ਨਹੀਂ ਕਰ ਸਕਦੇ ਪਲੀਜ਼ ਮਸਟ ਸਟਾਪ ਇਟ ਸੰਦੀਪ ਜੀ ਤੁਹਾਡਾ ਬਹੁਤ ਸਤਿਕਾਰ ਹੈ ਆਪ ਜੀ ਦੇ ਮਾਤਾ ਪਿਤਾ ਜਾਂ ਇਲਾਕੇ ਵਿੱਚ ਤੁਹਾਡਾ ਵੀ ਮੈਂ ਇਹ ਜਾਣਨਾ ਚਾਹੁੰਦਾ ਇਹ ਕਲੇਮ ਕਰ ਰਹੇ ਨੇ ਇਹ ਐਲੀਗੇਸ਼ਨ ਆ ਰਹੇ ਨੇ ਕਿ 68 ਲੱਖ ਤੋਂ ਉੱਪਰ ਸਾਡੇ ਨਾਲ ਠੱਗੀ ਮਾਰੀ ਹੈ ਕੁਝ ਅਮਾਊਂਟ ਤੁਹਾਡੇ ਫਾਦਰ ਦੇ ਅਕਾਊਂਟ ਵਿੱਚ ਜਮ੍ਹਾਂ ਕਰਾਏ ਆ ਕੁਝ ਤੁਹਾਡੇ ਅਕਾਊਂਟ ਵਿੱਚ ਜਮ੍ਹਾਂ ਕਰਾਏ ਤੇ ਕੁਝ ਤੁਹਾਡੇ ਭਰਾ ਦੇ ਅਕਾਊਂਟ ਵਿੱਚ ਕਰਾਏ ਇਹ ਪੈਸੇ 68 ਲੱਖ ਤੁਸੀਂ ਕਿਉਂ ਲਿਆ ਕਾਹਦੇ ਵਾਸਤੇ ਲਿਆ ਸਰ 68 ਲੱਖ ਦੀ ਗੱਲ ਤੁਸੀਂ ਕਰ ਰਹੇ ਹੋ ਨਾ ਸਰ ਮੈਂ ਡੀਵੀ ਐਕਟ ਦਾ ਜਿਹੜਾ ਕੋਰਟ 'ਚ ਕੇਸ ਪਾਇਆ ਹੋਇਆ ਬਠਿੰਡੇ ਜੁਡੀਸ਼ੀਅਲ ਕੋਰਟ ਦੇ ਵਿੱਚ ਕੇਸ ਹੈ ਇੱਕ ਹੇਅਰਿੰਗ ਜਿਹੜੀ ਉਹ ਅਡਜੋਰਨਮੈਂਟ ਹੋ ਚੁੱਕੀ ਹੈ ਜਸਟ ਬਿਕੋਜ਼ ਆਫ ਕੋਵਿਡ ਹੈ ਨਾ ਇਹ ਇੰਨੇ ਹੀ ਸੱਚੇ ਨੇ ਸਰ ਇਹ ਸਾਰੀਆਂ ਸਟੇਟਮੈਂਟਾਂ ਮੇਰੀਆਂ 3 ਸਾਲ ਦੀਆਂ ਸਕੋਸ਼ੀਆ ਬੈਂਕ ਦੀਆਂ ਸਟੇਟਮੈਂਟਾਂ ਮੇਰੇ ਬ੍ਰਦਰ ਦੀਆਂ 3 ਸਾਲ ਦੀਆਂ ਸਕੋਸ਼ੀਆ ਬੈਂਕ ਦੀਆਂ ਸਟੇਟਮੈਂਟਾਂ ਮੇਰੇ ਪਾਪਾ ਦਾ ਪੰਜਾਬ ਨੈਸ਼ਨਲ ਬੈਂਕ 'ਚ ਅਕਾਊਂਟ ਹੈ 3 ਸਾਲ ਦੀਆਂ ਉਹਨਾਂ ਦੀਆਂ ਸਟੇਟਮੈਂਟਾਂ ਸਭ ਲਾ ਕੇ ਸਰ ਮੈਂ ਅਕਾਊਂਟ ਮਤਲਬ ਕੇਸ ਕੀਤਾ ਹੋਇਆ ਇਹ ਕਹਿ ਰਹੇ ਨਾ ਕਿ ਮੈਂ ਅੱਗੇ ਮੂਵ ਆਨ ਹੋ ਗਈ ਮੇਰੇ ਰਿਲੇਸ਼ਨ ਬਣ ਗਏ ਸਰ ਮੈਂ ਇਹਨਾਂ ਤੋਂ ਹੀ ਸਾਰਾ ਹਿਸਾਬ ਕਿਤਾਬ ਲੈਣਾ ਮੇਰੀ ਲਾਈਫ ਇਹ ਬੰਦਿਆਂ ਕਰਕੇ ਖਰਾਬ ਹੋਈ ਹੈ ਮੇਰਾ ਸਹੁਰਾ ਕਹਿੰਦਾ ਸੀ ਮੇਰੇ ਕੋਲੇ ਬਹਿ ਕੇ ਇਹਦਾ ਫੋਨ ਸਪੀਕਰ ਤੇ ਲਾ ਕੇ ਗੱਲ ਕਰਨੀ ਹੈ ਕਹਿੰਦਾ ਐਨੀਵੇ ਉਹ ਕਹਿੰਦਾ ਜੇ ਸਾਡੇ ਘਰੇ ਹੋਲਡ ਆਨ ਬਸ ਸੈਕੰਡ ਮਾਂ ਪਿਓ ਤੇ ਪਰਚਾ ਕਰਾ ਕਹਿੰਦਾ ਸੰਦੀਪ ਤੁਸੀਂ ਪ੍ਰੋਸੀਡ ਨਾ ਕਰੋ ਕੁਝ ਆਪਣੇ ਆਪ ਕੁਝ ਗੱਲਾਂ ਰਹਿ ਜਾਣਗੀਆਂ ਮੇਰੀ ਧਿਆਨ ਦਿਓ ਮੈਂ ਤੁਹਾਡਾ ਸਤਿਕਾਰ ਕਰਦਾ ਤੁਸੀਂ ਬੱਚੇ ਨੂੰ ਗਵਾ ਚੁੱਕੇ ਹੋ ਮੈਨੂੰ ਬਹੁਤ ਦੁੱਖ ਹੈ ਧੀਏ ਔਰ ਤੇਰਾ ਦੁੱਖ ਜਿਹੜਾ ਮੈਂ ਆਪਣਾ ਸਮਝਾ ਸਰ ਕੁੜੀ ਇਹ ਥੋੜੀ ਆ ਵੀ ਜੇ ਬਾਹਰ ਆ ਗਈ ਤਾਂ ਸਰ ਉਹ ਠੱਗੀ ਮਾਰੂਗੀ ਸਰ ਮੈਂ ਟੈਟੂ ਪਵਾਇਆ ਇਹਦੇ ਨਾਂ ਦਾ ਇਹਦੀ ਹੈਕ ਤੇ ਟੈਟੂ ਪਵਾਇਆ ਮੇਰੇ ਨਾਂ ਦਾ ਠੀਕ ਹੈ 3-4 ਵਾਰੀ ਮੈਂ ਇੱਥੇ ਆ ਕੇ ਰਹਿ ਕੇ ਗਈ ਆ ਮਹੀਨਾ ਮੈਂ ਵਾਪਸ ਗਈ ਸੀ ਠੀਕ ਹੈ ਸੰਦੀਪ ਹੋਲਡ ਆਨ ਸੰਦੀਪ ਬਸ ਸਟਾਪ ਇਟ ਪਲੀਜ਼ ਨਾਓ ਲਿਸਨ ਟੂ ਮੀ ਨਾਓ ਪਲੀਜ਼ ਤੁਸੀਂ ਮੈਨੂੰ ਦੱਸੋ ਕਿ ਜਿਹੜੇ 68 ਲੱਖ ਰੁਪਈਆ ਜਿਹੜੇ ਵੱਖ ਵੱਖ ਅਕਾਊਂਟਾਂ ਵਿੱਚ ਪਾਇਆ ਉਹ ਪੈਸਾ ਤੁਸੀਂ ਕੋਈ ਕੈਨੇਡਾ ਦੇ ਵਿੱਚ ਕੋਰਸ ਕਰ ਰਹੇ ਸੀਗੇ ਮੈਂ ਸਿੱਧੂ ਪਲੀਜ਼ ਅਟੈਂਸ਼ਨ ਲਿਟਲ ਕਿ ਕਿਹੜਾ ਕੋਰਸ ਕਰ ਰਹੇ ਸੀਗੇ ਜਿਸ ਕਰਕੇ ਸੰਦੀਪ ਜੀ ਨੇ ਡਿਮਾਂਡ ਕੀਤੀ ਕਿ ਮੇਰਾ ਮੈਂ ਸਰ 1 ਈਅਰ ਦੀ ਹਸਪੀਟੈਲਿਟੀ ਹੋਟਲ ਆਪਰੇਸ਼ਨਸ ਮੈਨੇਜਮੈਂਟ ਕੀਤੀ ਹੈ ਜਦੋਂ ਕਿ ਮੇਰਾ ਲਾਸਟ ਸੈਮੈਸਟਰ ਚੱਲ ਰਿਹਾ ਸੀ ਉਹ ਤੋਂ ਬਾਅਦ ਮੈਂ ਸਾਲ ਦੀ ਡਾਟਾਬੇਸ ਐਡਮਿਨਿਸਟ੍ਰੇਸ਼ਨ ਕੀਤੀ ਹੈ ਸਰ ਕਿਉਂਕਿ 1 ਈਅਰ ਦੀ ਸਟੱਡੀ ਮੇਰੀ ਕੰਪਲੀਟ ਹੋ ਚੁੱਕੀ ਸੀ ਸੈਂਟੇਨੀਅਲ ਕਾਲਜ ਮੈਂ ਸਮਝਦੀ ਸਰ ਇਹ ਸੋਚ ਰਹੇ ਸੀ ਕਿ ਮੈਂ ਵਰਕ ਪਰਮਿਟ ਤੇ ਆ ਬਟ ਮੈਂ ਇਹਨੂੰ ਰੈਗੂਲਰ ਕਾਲ ਲਾ ਕੇ ਜਦੋਂ ਸਾਡਾ ਕੋਈ ਗੱਲਬਾਤ ਨਹੀਂ ਸੀ ਮੈਨੂੰ ਸਪੈਸ਼ਲੀ ਦੱਸਿਆ ਮੈਂ ਕਿਹਾ ਗੁਰਪਿੰਦਰ ਕੱਲ ਨੂੰ ਆਪਣੇ ਰਿਸ਼ਤੇ 'ਚ ਦਰਾਰਨਾ ਪਵੇ ਮੇਰਾ ਸਟੱਡੀ ਪਰਮਿਟ ਹੈ ਪਲੀਜ਼ ਆਈ ਸ਼ੁੱਡ ਲੈਟ ਯੂ ਨੋ ਦਿਸ ਫਰਸਟ ਇਦਰ ਯੂ ਵਾਂਟ ਟੂ ਮੈਰੀ ਮੀ ਔਰ ਨਾਟ ਦੈਟਸ ਯੋਰ ਡਿਸੀਜਨ ਬਟ ਮੈਂ ਤੈਨੂੰ ਦੱਸਣਾ ਚਾਹੁੰਦੀ ਹਾਂ ਸੰਦੀਪ ਤੁਸੀਂ ਤੇਰਾ ਵਿਆਹ ਨਹੀਂ ਕਰਾਇਆ ਸੰਦੀਪ ਜੀ ਸੁਣੋ ਗੱਲ ਹੁਣ ਤੁਸੀਂ 2 ਮਿੰਟ ਲਈ ਚੁੱਪ ਦਾ ਦਾਨ ਬਖਸ਼ੋ ਪਲੀਜ਼ ਕੁਆਇਟ ਕਿਉਂਕਿ ਤੂੰ ਸੁਣ ਨਹੀਂ ਰਹੀ ਮੇਰੀ ਗੱਲ ਨੂੰ ਜੋ ਮੈਂ ਪੁੱਛਣਾ ਚਾਹੁੰਦਾ ਤੂੰ ਦੱਸ ਰਿਹਾ ਤੁਸੀਂ ਇੱਕ ਸੈਕਿੰਡ ਜਦੋਂ ਮੈਂ 1 ਸੈਕਿੰਡ ਹੋਲਡ ਆਨ ਸੰਦੀਪ ਜੀ ਸੁਣੋ ਤੁਸੀਂ ਬੜੇ ਸਿਆਣੇ ਹੋ ਸਤਿਕਾਰ ਹੈ ਤੁਹਾਡਾ ਤੁਸੀਂ ਮੇਰੇ ਸਿਰ ਦੇ ਤਾਜ਼ ਹੋ ਆਈ ਰਿਸਪੈਕਟ ਯੂ ਲਾਈਕ ਮਾਈ ਓਨ ਡਾਟਰ ਵਟ ਐਲਸ ਆਈ ਕੈਨ ਸੇ ਸਰ ਆਈ ਕੈਨ ਸੈਂਡ ਯੂ ਟ੍ਰਾਂਸਕ੍ਰਿਪਟ ਨਾ ਮੇਰੀ ਸਟੱਡੀ ਕੰਪਲੀਟ ਹੋਲਡ ਆਨ ਪਲੀਜ਼ ਹੋਲਡ ਆਨ
ਸਰ ਲੈਟ ਮੀ ਟੈਲ ਯੂ ਕਿ ਮੈਂ ਸਰ ਪਹਿਲਾਂ ਤੋਂ ਮੇਰਾ ਡ੍ਰੀਮ ਸੀ ਇੰਡੀਆ ਦੇ ਵਿੱਚ ਕਿ ਮੈਂ ਆਈਏਐਸ ਆਫੀਸਰ ਬਣਨਾ ਚਾਹੁੰਦੀ ਸੀ। ਇਹਨਾਂ ਨੇ ਆਪਦੇ ਰਿਸ਼ਤੇਦਾਰਾਂ ਮੂਰੇ ਠੁੱਕ ਬਣਾਉਂਦੇ ਮਾਰਿਆ ਨੇ। ਇਹਨਾਂ ਨੂੰ ਪੁੱਛੋ ਸਰ ਤੱਪੇ, ਇਹਨਾਂ ਦੇ ਰਿਸ਼ਤੇਦਾਰ ਨੇ ਮੈਨੂੰ ਲੈ ਕੇ ਗਏ ਸਪੈਸ਼ਲੀ ਗੱਡੀ 'ਚ ਬਹਿ ਕੇ ਮੈਨੂੰ ਕਿਹਾ, ਕਹਿੰਦੇ ਸਾਡੇ ਰਿਸ਼ਤੇਦਾਰਾਂ ਮੂਰੇ ਤੂੰ ਇਹ ਗੱਲ ਕਹਿਣੀ ਆ ਵੀ ਮੈਂ ਉੱਥੇ ਪੁਲਿਸ ਫਾਊਂਡੇਸ਼ਨ ਦਾ ਕੋਰਸ ਕਰ ਰਹੀ ਹਾਂ। ਮੈਂ ਕਿਹਾ ਯਾਰ ਤੁਸੀਂ ਝੂਠ ਕਿਉਂ ਬੋਲਦੇ ਹੋ, ਸੱਚ ਦੱਸੋ। ਅਕਸਰ ਮੈਂ ਕੈਨੇਡਾ ਪੜ੍ਹਾਈ ਕਰਨ ਗਈ ਹਾਂ, ਆਪਦੇ ਦਮ ਤੇ ਗਈ ਹਾਂ, ਫਿਰ ਵੀ ਕੰਪਲੀਟ ਕੀਤੀ ਹੈ ਪੜ੍ਹਾਈ, ਤੁਸੀਂ ਝੂਠ ਕਿਉਂ ਬੋਲ ਰਹੇ ਹੋ? ਅਕੇ ਨਹੀਂ ਤੈਨੂੰ ਪੁਲਿਸ ਫਾਊਂਡੇਸ਼ਨ ਫਾਈਨ ਦੱਸੋ ਕਿ ਜਿਹੜੇ 68 ਲੱਖ ਰੁਪਈਏ ਤੁਹਾਡੇ ਅਕਾਊਂਟਾਂ ਵਿੱਚ ਆਇਆ, ਜਿਹੜਾ ਕਿ ਸਾਡੇ ਪਾਸ ਪ੍ਰੂਫ ਪਿਆ, ਜਿਹੜਾ ਕਿ ਪੁਲਿਸ ਕੋਲ ਪ੍ਰੂਫ ਹੈ, ਜਿਸ ਦੇ ਆਧਾਰ ਤੇ ਆਲਰੇਡੀ ਤੁਹਾਡੇ ਤੇ ਪਰਚਾ ਦਰਜ ਹੋ ਚੁੱਕਾ ਹੈ ਆਲਰੇਡੀ। ਸੁਣੋ ਗੱਲ, ਹੋਲਡ ਆਨ ਪਲੀਜ਼, ਹੋਲਡ ਆਨ ਪਲੀਜ਼, ਯੂ ਕੈਨ ਜੰਪ ਔਨ ਮੀ, ਆਈ ਐਮ ਦੀ ਹੋਸਟ, ਯੂ ਹੈਵ ਟੂ ਲਿਸਨ ਟੂ ਮੀ। ਤੁਸੀਂ ਜਿਹੜਾ 68 ਲੱਖ ਰੁਪਈਆ ਤੁਹਾਡੇ ਤੇ ਦੋਸ਼ ਲਾਏ ਨੇ, ਇਹ 68 ਲੱਖ ਰੁਪਈਆ ਇਹ ਤੁਸੀਂ ਕਿਉਂ ਲਿਆ? ਸਰ 68 ਲੱਖ ਰੁਪਿਆ ਜੇ ਅਸੀਂ ਲਿਆ ਹੋਵੇ, ਮੈਂ ਉਹੀ ਤਾਂ ਤੁਹਾਨੂੰ ਦੱਸ ਰਹੀ ਹਾਂ ਵੀ ਸਟੇਟਮੈਂਟਾਂ ਅਸੀਂ ਤਾਂ ਕੋਰਟ 'ਚ ਲਾਈਆਂ ਹੋਈਆਂ, ਇਹ ਵੀ ਆਪਣੀਆਂ ਸਟੇਟਮੈਂਟਾਂ ਲਾ ਦੇਣ ਜਾਂ ਅੱਛਾ ਤੁਹਾਡੇ ਤੁਸੀਂ ਤੁਸੀਂ ਕਹਿ ਰਹੇ ਹੋ ਕਿ ਨਹੀਂ ਲਾਇਆ? ਬਿਲਕੁਲ ਨਹੀਂ ਲਾਇਆ ਸਰ, 1 ਰੁਪਿਆ ਵੀ ਨਹੀਂ, 32 ਲੱਖ ਰੁਪਿਆ। ਤੁਹਾਨੂੰ 1 ਮਿੰਟ ਹੋਲਡ ਆਨ, ਹੋਲਡ ਆਨ, ਡਿਪਟੀ ਸੁਪਰਡੈਂਟ ਪੁਲਿਸ ਨੇ ਇਨਕੁਆਇਰੀ ਕੀਤੀ ਹੈ, ਉਹਦੇ ਵਿੱਚ ਉਹਨਾਂ ਨੇ ਆਲਰੇਡੀ ਅੱਜ ਦੇ ਸ਼ੋਅ ਵਿੱਚ ਨਾ, ਲਿਸਨ ਟੂ ਮੀ, ਜਸਟ ਟੈਲ ਇਟ ਟੂ ਸਟਾਪ ਦਿਸ ਮੋਮੈਂਟ ਪਲੀਜ਼। ਐਫ ਆਈ ਆਰ ਚੈੱਕ ਕਰ ਲਓ ਵੀ ਕਿਸੇ ਤੇ ਦਰਜ ਹੋਈ ਹੈ ਕਿ ਜਾਂ ਕਿਸੇ ਨੇ ਜਿੱਤੇ ਕੇਸ ਪਿਆ ਉਹ ਮੈਂ ਪਾਇਆ ਸਰ। ਸੰਦੀਪ ਜੀ, ਜਿਹੜੇ ਸੰਦੀਪ ਜੀ ਤੁਹਾਡੇ ਉੱਪਰ ਐਫ ਆਈ ਆਰ ਦਰਜ ਹੋ ਚੁੱਕੀ ਹੁੰਦੇ ਹੁੰਦੇ, ਇੱਥੋਂ ਤੱਕ ਤੁਸੀਂ ਨਹੀਂ ਆਉਣਾ ਜੀ, ਤੁਸੀਂ ਵੱਡਿਆਂ ਦੇ ਵੀ ਨਹੀਂ ਮੰਨਦੇ, 40 ਸਾਲਾਂ ਦਾ ਬਾਸੀ ਸਾਹਿਬ ਦਾ ਤਜਰਬਾ, ਸੁਣ ਤਾਂ ਲਓ 1 ਮਿੰਟ ਨਾ ਮਾਰਾ ਲਓ, ਆਪਦੇ ਘੋੜੇ ਤੋਂ ਬੱਲੀ ਜਾਂਦੇ ਹੋ, ਸੁਣ ਲਓ, ਸਤਿਕਾਰ ਕਰਦੇ ਹਾਂ, ਐਫ ਆਈ ਆਰ ਦਰਜ ਹੋ ਚੁੱਕੀ ਆ, ਪੁਲਿਸ ਦੀ ਭਾਸ਼ਾ ਬੋਲਦੇ ਲੱਗਦੇ ਤੁਹਾਡੇ ਤੇ ਆਲਰੇਡੀ ਪਰਚਾ ਦਰਜ ਹੋ ਚੁੱਕਾ ਆ। ਸਰ ਮੈਂ ਤੁਹਾਨੂੰ ਉੱਥੇ ਕਰੈਕਟ ਕਰ ਰਹੀ ਹਾਂ ਵੀ ਸਰ ਕੋਈ ਪਰਚਾ ਦਰਜ ਨਹੀਂ ਹੋਇਆ। ਡੋਂਟ ਕਰੈਕਟ ਮੀ ਪਲੀਜ਼, ਡੋਂਟ ਕਰੈਕਟ ਮੀ ਦੈਟ, ਮੈਂ ਆਲਰੇਡੀ ਇਨਵੈਸਟੀਗੇਸ਼ਨ ਦੇ ਵਿੱਚ ਹਾਂ, ਤੁਹਾਡੇ ਤੇ ਪਰਚਾ ਦਰਜ ਹੋ ਗਿਆ ਆ ਔਰ ਤੁਹਾਡੇ ਵਾਰੰਟ ਇਸ਼ੂ ਹੋਣੇ ਆ, ਜੋ ਤੁਸੀਂ ਅਰੈਸਟ ਹੋਣਾ ਮੈਂ ਨਹੀਂ ਕਰਨਾ, ਪੁਲਿਸ ਨੇ ਕਰਨਾ, ਇਹ ਪਰਚਾ ਆਲਰੇਡੀ ਤੁਹਾਡੇ ਤੇ ਦਰਜ ਹੋ ਚੁੱਕਾ। ਡਿਪਟੀ ਸੁਪਰਡੈਂਟ ਪੁਲਿਸ ਜਿਹਦੇ ਕੋਲ ਫਾਈਲ ਸੀ ਉਹ ਆਲਰੇਡੀ ਕੁਝ ਮਿੰਟ ਪਹਿਲਾਂ ਆਣ ਕੇ ਡਿਸਕਲੋਜ਼ ਕਰ ਚੁੱਕੇ ਨੇ ਕਿ ਅਸੀਂ ਕਿਹਦੇ ਕਿਤੇ ਪਰਚਾ ਕੀਤਾ, ਆਲਰੇਡੀ ਡਨ, ਡੀਲ ਡਨ, ਆਲਰੇਡੀ ਫਰਾਡ ਦੇ ਵਿੱਚ ਚਾਰਜ ਹੋ ਗਏ। ਕੋਈ ਇਹ ਤੋਂ ਬਾਅਦ ਤੇ ਡਿਸਕਸ਼ਨ ਕਰਨ ਵਾਲੀ ਰਹੀ ਨਹੀਂ ਕਿ ਜੇ ਮੈਂ ਗਲਤ ਹੈ ਫਿਰ ਮੇਰੇ ਤੇ ਪਰਚਾ ਹੋ ਗਿਆ, ਲੈਟ ਮੀ ਗੋ ਟੂ ਜੇਲ ਦੈਨ, ਵਾਈ ਸ਼ੁਡ ਆਈ ਡਿਸਕਸ ਦਿਸ ਆਨਲਾਈਨ? ਨੋ ਨੋ, ਵਾਈ ਯੂ ਰੂਟ ਦੈਟ ਮਚ? ਬਿਕੋਜ਼ ਤੁਸੀਂ ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਨਹੀਂ ਕਰ ਰਹੇ। ਨਹੀਂ, ਤੁਸੀਂ ਜੋ ਸਮਝਾਉਣਾ, ਜੋ ਮੈਂ ਪੁੱਛ, ਤੰਗ ਪਰੇਸ਼ਾਨ ਕੀਤਾ ਘਰ 'ਚ ਰੱਖ ਕੇ, ਮੈਂ ਤੁਹਾਨੂੰ ਇਹ ਗੱਲ ਥੋੜੀ ਹੈ ਵੀ ਸਰ ਜੇ ਮੈਂ ਕੈਨੇਡਾ ਆ ਗਈ ਤਾਂ ਮੈਂ ਗਲਤ ਹੋ ਗਈ 3 ਸਾਲਾਂ ਬਾਅਦ? ਸਰ ਆਪਦੇ ਮਾਂ ਪਿਓ ਦੀ ਮਰਜ਼ੀ ਨਾਲ ਅੱਜ ਕੱਲ੍ਹ ਦੇ ਯੁੱਗ 'ਚ ਕੁੜੀ ਜਾ ਕੇ ਵਿਆਹ ਨਹੀਂ ਕਰਾਉਂਦੀ, ਮੈਂ ਕਰਾਇਆ ਸਰ, ਮੇਰੇ ਪਿਓ ਨੇ ਮੈਨੂੰ ਜਿੱਥੇ ਤੋਂ। 1 ਸੈਕਿੰਡ ਹੋਲਡ ਆਨ, ਓਕੇ ਪਲੀਜ਼, ਇਹਨਾਂ ਨੂੰ ਲਾਈਨ ਹੋਲਡ ਕਰਾਓ ਜੀ, ਇਹਨਾਂ ਇਹਨਾਂ ਨੇ ਬਨ ਚ ਕੰਟੀਨਿਊ ਕਰ ਗੱਲ ਕਰਨੀ ਹੈ ਇਹਨਾਂ ਨੂੰ। ਆਪਣੇ ਗੁਰਪਿੰਦਰ ਹੈ? ਹਾਂਜੀ ਸਰ, ਤੁਹਾਡਾ ਔਰ ਡਿਪਟੀ ਸਾਹਿਬ ਨੇ ਕਿਹਾ ਕਿ ਪਰਚਾ ਦਰਜ ਕਰ ਦਿੱਤਾ, ਇਨਵੈਸਟੀਗੇਸ਼ਨ ਤੋਂ ਬਾਅਦ ਚਾਰਜਸ਼ੀਟ ਹੋ ਗਏ ਨੇ, 4 ਜਣੇ, ਇੱਕ ਕੁੜੀ ਤੁਹਾਡੀ ਵਾਈਫ, ਇੱਕ ਤੁਹਾਡਾ ਬ੍ਰਦਰ ਲਾਓ, ਇੱਕ ਤੁਹਾਡੀ ਮਦਰ ਲਾਓ, ਇੱਕ ਤੁਹਾਡਾ ਫਾਦਰ ਲਾਓ, ਇਹਨਾਂ ਤੇ ਐਫ ਆਈ ਆਰ ਦਰਜ ਹੋ ਚੁੱਕੀ। ਸੋ ਇਹ ਵਿਲ ਵੀ ਪੁਲਿਸ ਨੇ ਕਦੋਂ ਅਰੈਸਟ ਕਰਨੇ, ਕੀ ਕਰਨੇ, ਕਿਉਂਕਿ ਜਿਹੜੇ ਤੁਹਾਡੇ ਡਿਸਟ੍ਰਿਕਟ ਦੇ SSP ਸਾਹਿਬ ਨੇ ਉਹ ਬਹੁਤ ਹੀ ਇੰਟੈਲੀਜੈਂਟ ਅਤੇ ਹਰ ਇੱਕ ਨੂੰ ਇਨਸਾਫ ਦੇਣ ਵਾਲੇ ਪੁਲਿਸ ਅਫਸਰ ਸਾਹਿਬਾਨ ਨੇ, ਬੇਦਾਗ ਅਫਸਰ ਸਾਹਿਬਾਨ ਨੇ। ਇਸ ਲੜੀ ਵਿੱਚ ਡਿਪਟੀ ਸਾਹਿਬ ਦੀ ਰਿਪੋਰਟ ਜਿਹੜੀ ਆ ਆਲਰੇਡੀ ਦਰਜ ਹੋ ਚੁੱਕੀ ਆ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ। ਤੁਸੀਂ ਮੈਨੂੰ ਇਹ ਦੱਸੋ, ਉਹ ਕਲੇਮ ਕਰ ਰਹੀ ਆ ਕੁੜੀ ਕਿ ਜਿਹੜਾ 68 ਲੱਖ ਆ ਮੈਂ ਨਹੀਂ ਸਿੱਖਿਆ, ਤੁਸੀਂ ਲੋਕਾਂ ਨੂੰ ਕਿਹਾ ਹੋ ਕਿ ਮੈਂ ਤਾਂ ਪੁਲਿਸ ਵਿੱਚ ਜਾ ਰਹੀ ਸਾਡੀ ਮੇਰੀ ਵਾਈਫ, ਇਸ ਤਰ੍ਹਾਂ ਦੀ ਗੱਲ ਹੋਈ ਸੀ ਕੋਈ? ਨਹੀਂ ਸਰ, ਅਸੀਂ ਸਰ ਕਾਹਤੋਂ ਕਵਾਂਗੇ ਜੇ ਸਰ ਸਾਨੂੰ ਇਹਨੇ ਕਿਹਾ, ਅਸੀਂ ਤਾਂ ਹੀ ਕਵਾਂਗੇ ਜੇ ਸਰ ਸਾਨੂੰ ਤਾਂ ਇਧਰਲੀ ਪੜ੍ਹਾਈ ਬਾਰੇ ਜਾਂ ਸਰ ਅਸੀਂ ਤਾਂ ਪਤਾ ਹੀ ਨਹੀਂ, ਜੇ ਸਾਨੂੰ ਇਹਨੇ ਦੱਸਿਆ ਸਾਨੂੰ ਤਾਂ ਹੀ ਪਤਾ ਲੱਗਿਆ ਸਰ, ਅਸੀਂ ਤਾਂ ਕਦੇ ਬਾਹਰ ਆਏ ਨਹੀਂ ਸਰ ਕੈਨੇਡਾ, ਸਾਨੂੰ ਇਹਨੇ ਦੱਸਿਆ ਸਰ ਸਾਨੂੰ ਤਾਂ ਹੀ, ਕੋਈ ਪੁਲਿਸ ਫਾਊਂਡੇਸ਼ਨ ਦਾ ਇਹਨੇ ਕੋਰਸ ਦੱਸਿਆ ਵੀ ਮੈਂ ਕਰਨਾ ਵੀ ਮੇਰੇ ਪੈਸੇ ਭਰਨੇ ਆ ਸਰ, ਸਾਨੂੰ ਤਾਂ ਹੀ ਪਤਾ ਲੱਗਿਆ, ਨਹੀਂ ਸਰ ਸਾਨੂੰ ਕੀ ਪਤਾ ਇੱਧਰ ਦੇ ਕੋਰਸ ਦਾ ਤੇ ਜਾਂ ਕੋਈ ਫੀਸਾਂ ਦਾ ਸਰ। ਤੁਹਾਡਾ ਆਲਰੇਡੀ ਦਿੱਤਾ ਹੋਇਆ ਅਮਾਊਂਟ ਅਕਾਊਂਟ ਵਿੱਚ ਜਮ੍ਹਾਂ ਹੋਇਆ, ਆਲਰੇਡੀ ਪੁਲਿਸ ਨੇ ਇਨਵੈਸਟੀਗੇਟ ਕਰ ਲਿਆ ਕਿ ਪੈਸੇ ਜਿਹੜੇ ਆ ਅਕਾਊਂਟ ਵਿੱਚ ਗਏ ਆ, ਉਹਦੇ ਬਿਹਾਫ ਤੇ ਪੁਲਿਸ ਨੇ ਆਲਰੇਡੀ ਪਰਚਾ ਕਰ ਦਿੱਤਾ ਹੈ। ਦੂਜੀ ਗੱਲ ਰਹੀ ਕਿ ਜਿਹੜੇ ਇੰਸਪੈਕਟਰ ਸਾਹਿਬ ਮੇਰੇ ਲਾਈਨ 'ਚ ਨੇ, ਅਮਨਪਾਲ ਸਿੰਘ ਬਿਰਕ ਜੀ, ਔਰ ਇੱਕ ਕੰਪਲੇਂਟ ਕਰਦੀ ਹੈ ਲੇਡੀ ਆਪਣੇ ਤੁਹਾਡੀ ਵਾਈਫ, ਇਹਨਾਂ ਨੇ ਤੁਹਾਨੂੰ ਕਿਹਾ ਕਿ ਇਹ ਕੰਪਲੇਂਟ ਜਿਹੜੀ ADGP ਦੇ ਆਫਿਸ ਤੋਂ ਆਈ ਆ, ਇਸ ਤਰ੍ਹਾਂ ਹੋਇਆ ਸੀ? ਹਾਂਜੀ ਸਰ, ਆਈ ਸੀ, ਹਾਂਜੀ ਸਰ, ਇਹ ਜਦ ਕਿ ADGP ਆਫਿਸ ਵਿੱਚੋਂ ਨਹੀਂ ਸੀ ਕੰਪਲੇਂਟ ਆਈ, ਇਹਨੇ ਇੰਸਪੈਕਟਰ ਸਾਹਿਬ ਨੇ ਆਪਣੇ ਕੋਲੋਂ ਲਈ ਸਭ ਕੁਝ ਲਿਖ ਲਿਆ, ਇਹ ਸੱਚ ਹੈ? ਹਾਂਜੀ ਸਰ। ਇੰਸਪੈਕਟਰ ਸਾਹਿਬ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਮੈਟਰ ਤੇ? ਸਰ ਇੰਸਪੈਕਟਰ ਸਾਹਿਬ ਪ੍ਰੋਸੀਡ ਕਰੋ ਆਪਣੇ ਆਪ ਨੂੰ। ਸਰ ਇੱਕ ਈਮੇਲ ਸਾਨੂੰ ਉਹਦੇ ਵਿੱਚ ਕਾਪੀ ਸੀਗੀ ਸਰ, ਇੱਕ ADGP ਸਾਹਿਬ ਨੂੰ ਸੀਗੀ। ਹਾਂਜੀ, ਇਹ ਤੁਸੀਂ ਡੀਜੀਪੀ ADGP ਸਾਹਿਬ ਦੇ ਆਫਿਸ ਵਿੱਚ ਚੈੱਕ ਕਰਾ ਸਕਦੇ ਹੋ, CC ਸੀਗੀ ਸਰ, ਮੈਨੂੰ ਕਾਪੀ ਸੀਗੀ ਸਰ, ਮੈਂ ਇਹ ਦੱਸਿਆ ਸੀ ਇਹਨਾਂ ਨੂੰ, ਜੇ ਇਹਨਾਂ ਨੂੰ ਸਮਝਣ ਚ ਫਸ ਰਹੇ ਤਾਂ ਮੈਂ ਉਹਦੇ ਵਿੱਚ ਕੀ ਕਰ ਜਾਣਾ।
ਤੁਹਾਨੂੰ ਜਿਹੜੀ ਕਾਪੀ ਆ ਏ ਡੀ ਜੀ ਸਾਹਿਬ ਦੋ ਮਾਰ ਖੁਰ ਕੇ ਆਈ ਆ ਜਾਂ ਤੁਹਾਨੂੰ ਇਸ ਕੁੜੀ ਨੇ ਭੇਜੀ ਆ? ਕਾਰਨ ਕੀ ਹੈ ਮੇਰੇ ਕੋਲ ਨੰਬਰ ਸਭ ਤੁਹਾਡਾ ਡਿਊਟੀ ਦੇ ਜਿੱਥੇ ਕੀਤੀਆਂ ਆ ਤੁਹਾਡੇ ਤੇ ਦੋਸ਼ ਕਿਉਂ ਲੱਗਦੇ ਨੇ ਤੁਹਾਡੇ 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 ਤੇ ਕੇਸ ਵੀ ਚੱਲ ਰਿਹਾ ਤੁਹਾਡੇ ਉੱਪਰ ਡਿਪਟੀ ਸਾਹਿਬ ਆਪਣੇ ਇੰਸਪੈਕਟਰ ਸਾਹਿਬ ਮੈਨੂੰ ਸਾਰੀ ਰਿਪੋਰਟ ਮੈਂ ਲੈ ਕੇ ਬੈਠਾ ਜਿਸ ਕਰਕੇ ਪ੍ਰੋਸੀਡ ਕਰ ਰਿਹਾ ਮੈਂ ਜਿਹੜੀ ਸਰ ਮੇਰੀ ਬੇਨਤੀ ਸੁਣ ਲਓ ਜੀ ਜਿਹੜਾ ਮਾਨਸੇ ਤੇ ਮੇਰੇ ਝੂਠੀ ਐਫ ਆਰ ਕੀਤੀ ਸਰ ਉਹ ਕੈਂਸਲ ਹੋਈ ਹੈ ਡੀ ਜੀ ਪੀ ਸਾਹਿਬ ਦੇ ਹੁਕਮਾਂ ਨਾਲ ਕੈਂਸਲ ਹੋਈ ਹੈ ਜੇ ਕਹੂੰ ਤਾਂ ਮੈਂ ਤੁਹਾਨੂੰ ਆਰਡਰ ਭੇਜ ਸਕਦਾ ਕੋਰਟ ਚ ਵੀ ਸਬਮਿਟ ਹੋ ਗਈ ਸਰ ਕੈਂਸਲੇਸ਼ਨ ਰਿਪੋਰਟ ਚਲੋ ਹੁਣ ਤੁਸੀਂ ਚਲੋ ਤੁਸੀਂ ਇੱਕ ਚੀਜ਼ ਮੰਨ ਗਏ ਤੁਹਾਡਾ ਤੇ ਪਰਚਾ ਸੀ ਉਹ ਕੈਂਸਲ ਹੋ ਗਿਆ ਚਲੋ ਤੁਸੀਂ ਹੁਣ ਇਹ ਮੰਨ ਗਏ ਇੱਕ ਮਿੰਟ ਸੁਣੋ ਸੁਣੋ ਤੁਸੀਂ ਮੈਨੂੰ ਸੁਣਦੇ ਇੰਟੈਂਸ਼ਨ ਤੁਸੀਂ ਮੇਰੀ ਗੱਲ ਸੁਣਦੇ ਚਲੋ ਐਟਰੀ ਤੁਸੀਂ ਇਹ ਮੰਨ ਗਏ ਕਿ ਪਰਚਾ ਸੀ ਉਹ ਮੇਰਾ ਕੈਂਸਲ ਹੋ ਗਿਆ ਚਲੋ ਇਹ ਤੁਸੀਂ ਮੰਨ ਗਏ ਕਿ ਪਰਚਾ ਸੀ ਓਕੇ ਫਾਈਨ ਠੀਕ ਹੈ ਤੁਹਾਨੂੰ ਪਤਾ ਕਿ ਤੁਹਾਡੇ ਤੇ ਉੱਪਰ ਇੱਕ ਹੋਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੁਸੀਂ ਇੱਕ ਇੰਸਪੈਕਟਰ ਹੋ ਤੁਹਾਨੂੰ ਪਤਾ ਇਸ ਚੀਜ਼ ਦਾ ਜੀ ਤੁਹਾਨੂੰ ਪਤਾ ਕਿ ਤੁਹਾਡੇ ਤੇ ਇੱਕ ਹੋਰ ਤਲਵਾਰ ਲਮਕ ਰਹੀ ਹੈ ਕਿ ਤੁਸੀਂ ਕਾਨੂੰਨ ਦੀ ਧੱਜੀਆਂ ਰਹੀਆਂ ਯੂਰ ਡੈਸਟੀਨੇਸ਼ਨ ਨੰਬਰ ਨਾਓ ਫਾਲੋਡ ਬਾਈ ਦ ਪਾਊਂਡ ਸਾਈਨ ਨਹੀਂ ਸਰ ਮੈਂ ਕਾਨੂੰਨ ਕਿੱਥੇ ਦਾ ਲੜਦਾ ਰਿਹਾ ਹੁਣ ਤੱਕ ਤਾਂ ਹੀ ਤਾਂ ਅੱਜ ਨਹੀਂ ਮੇਰੇ ਕਹਿੰਦੇ ਜੀ ਸਵਾਲ ਹੈ ਮੈਂ ਤੁਹਾਨੂੰ ਰਿਸਪੈਕਟ ਕਰਦਾ ਕਿਉਂਕਿ ਮੈਂ ਪ੍ਰੋ ਪੁਲਿਸ ਮਾਈਂਡਡ ਹਾਂ ਤੇ ਪੰਜਾਬ ਦੇ ਡੀਜੀਪੀ ਤੁਹਾਨੂੰ ਪਤਾ ਕਿ ਕਿੰਨੇ ਇਨਸਾਫ ਪਸੰਦ ਨੇ ਦੁਨੀਆਂ ਵਿੱਚ ਉਹਨਾਂ ਨੂੰ ਪਸੰਦ ਕਰਦੇ ਨੇ ਔਰ ਤੁਸੀਂ ਮੇਰਾ ਲਾਸਟ ਕੁਐਸਚਨ ਇਹ ਆ ਮੈਂ ਤੁਹਾਡੀ ਤਸਵੀਰ ਟੈਲੀਕਾਸਟ ਕਰਨੇ ਮੇਰੇ ਪੂਰੇ ਹੱਕ ਨੇ ਔਰ ਜਾਣੇ ਅਣਜਾਣੇ ਤੁਹਾਡੇ ਨਾਲ ਤਸਵੀਰ ਇਹਨੇ ਆਪ ਖਿਚਾ ਲਈ ਜਾਂ ਤੁਸੀਂ ਖਿਚਾਈ ਤੁਸੀਂ ਇਹ ਕੁੜੀ ਨੂੰ ਮਿਲੇ ਜਾਂ ਨਹੀਂ ਯੈਸ ਔਰ ਨੋ ਔਰ ਮੇਕ ਸ਼ੋਰ ਕਿ ਕੋਈ ਹੋਲਡ ਔਨ ਮਰ ਸਕਣ ਮੇਕ ਸ਼ੋਰ ਕਿ ਤੁਸੀਂ ਹਾਂ ਨਾ ਕਰਨ ਵੇਲੇ ਧਿਆਨ ਰੱਖਣਾ ਕਿਉਂਕਿ ਸਾਡੇ ਪਾਸ ਕੁਝ ਪ੍ਰੂਫ ਨੇ ਜਿਹੜੇ ਕਿ ਮੈਂ ਵਰਲਡ ਵਾਈਡ ਟੈਲੀਕਾਸਟ ਕਰ ਰਿਹਾ ਇੰਸਪੈਕਟਰ ਸਾਹਿਬ ਤੁਹਾਡਾ ਸਤਿਕਾਰ ਹੈ ਤੁਸੀਂ ਯੈਸ ਔਰ ਨੋ ਔਰ ਹੋਲਡ ਔਨ ਤੁਹਾਡੇ ਕੋਲ ਦੋ ਚੀਜ਼ਾਂ ਨੇ ਆਪ ਜੀ ਕਹਿ ਸਕਦੇ ਹੋ ਯੈਸ ਔਰ ਨੋ ਔਰ ਤੀਜਾ ਆਪਸ਼ਨ ਹੈ ਨੋ ਕਮੈਂਟ ਨਹੀਂ ਤੁਸੀਂ ਨੋ ਤੁਸੀਂ ਫੋਟੋ ਖਿਚਾਈ ਆ ਯੈਸ ਜਾਂ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਨੋ ਕਮੈਂਟ ਨੋ ਸਰ ਮੈਂ ਮਿਲੇ ਨਹੀਂ ਹਾਂਜੀ ਨਹੀਂ ਮਿਲਿਆ ਸਰ ਕਿਸੇ ਨੂੰ ਨਹੀਂ ਮਿਲਿਆ ਤੁਹਾਡੀ ਤਸਵੀਰ ਫਿਰ ਕਿਵੇਂ ਆ ਗਈ ਸੜਕੀ ਨਾਲ ਮੈਨੂੰ ਦਿਖਾ ਦਿਓ ਸਰ ਐਡਿਟ ਵੀ ਹੋ ਸਕਦੀ ਐਡਿਟ ਨਹੀਂ ਆਪ ਜੀ ਦੀ ਤਸਵੀਰ ਲੜਕੀ ਦੇ ਨਾਲ ਇੱਕ ਤੋਂ ਵੱਧ ਹੈ ਸੋ ਮੈਂ ਹਾਲੇ ਵੀ ਕਹਿ ਰਿਹਾ ਆਪ ਜੀ ਨੂੰ ਕਿ ਤੁਸੀਂ ਨੋ ਮੈਂ ਉਹ ਨੋ ਕਮੈਂਟ ਕਹਿ ਸਕਦੇ ਹੋ ਤੁਸੀਂ ਕਹਿ ਸਕਦੇ ਹੋ ਕਿ ਮੈਂ ਨਹੀਂ ਜਵਾਬ ਦੇਣਾ ਇੰਸਪੈਕਟਰ ਸਰ ਤੁਸੀਂ ਬਿਲਕੁਲ ਨੋ ਮੈਂ ਨਹੀਂ ਮਿਲੇ ਨਾ ਮੈਂ ਕੋਈ ਫੋਟੋ ਖਿਚਾਈ ਤੁਹਾਡੀ ਵਾਈਫ ਕੀ ਕਹਿੰਦੀ ਆ ਕਿ ਇਸ ਲੜਕੀ ਨੇ ਸਾਡਾ ਘਰ ਬਰਬਾਦ ਕਰ ਦਿੱਤਾ ਵਾਈ ਇਜ਼ ਦੈਟ ਤੁਹਾਡੀ ਵਾਈਫ ਕਿਉਂ ਤੁਹਾਡੇ ਤੇ ਐਲੀਗੇਸ਼ਨ ਲਾ ਰਹੀ ਹੈ ਤੁਹਾਡੀ ਵਾਈਫ ਤੁਹਾਡੇ ਤੇ ਕਿਉਂ ਐਕਸ਼ਨ ਲਾ ਰਹੀ ਹੈ ਸੰਦੀਪ ਜੀ ਤੇ ਸੰਦੀਪ ਜੀ ਬੜੀ ਰਿਸਪੈਕਟਡ ਕੁੜੀ ਆ ਉਹ ਕਿਉਂ ਲਾ ਰਹੀ ਹੈ ਤੁਹਾਡੇ ਤੇ ਪਹਿਲਾਂ ਵੀ ਕਈ ਜਗ੍ਹਾ ਤੇ ਇਹੋ ਜਿਹੇ ਦੋਸ਼ ਲੱਗ ਚੁੱਕੇ ਨੇ ਜਿੱਥੇ ਤੁਸੀਂ ਡਿਊਟੀ ਕੀਤੀ ਆ ਇਹ ਕੀ ਕਾਰਨ ਕੀ ਆ ਸਰ ਮੈਂ 21 ਸਾਲ ਦੀ ਨੌਕਰੀ ਮੇਰੀ ਹੋ ਗਈ ਬੇਦਾਗ ਨੌਕਰੀ ਜੀ ਇਦਾਂ ਦਾ ਕੋਈ ਐਲੀਗੇਸ਼ਨ ਨਹੀਂ ਬਿਨਾਂ ਵਜ੍ਹਾ ਸਰ ਮੈਨੂੰ ਬਦਨਾਮ ਕੀਤਾ ਜਾ ਰਿਹਾ ਹਾਲੇ ਤੁਸੀਂ ਆਪੇ ਐਡਮਿਟ ਕਰ ਚੁੱਕੇ ਹੋ ਤੇ ਮੇਰੇ ਤੇ ਕੇਸ ਸੀਗਾ ਉਹ ਮੈਂ ਕੈਂਸਲ ਕਰਾ ਲਿਆ ਡੀਜੀਪੀ ਸਾਹਿਬ ਨੂੰ ਕਹਿ ਕੇ ਹੁਣ ਤੁਸੀਂ ਕਹਿੰਦੇ ਹੋ ਮੇਰੀ ਕਦੇ ਕੋਈ ਕੇਸ ਨਹੀਂ ਪਿਆ ਵਾਈ ਯੂ ਡੂਇੰਗ ਦਿਸ ਆ ਗੱਲਾਂ ਤਾਂ ਸਰ ਵਾਈ ਯੂ ਟ੍ਰਸਟ ਦਿਸ ਮੈਂ ਗੱਲਾਂ ਸੁਣ ਕੇ ਹੈਰਾਨ ਹਾਂ ਇੰਸਪੈਕਟਰ ਸਾਹਿਬ ਤੁਸੀਂ ਕਿਉਂ ਟ੍ਰਸਟ ਕਰ ਰਹੇ ਹੋ ਆਪਣੀ ਸਟੋਰੀ ਨੂੰ ਫਿਰ ਤੁਸੀਂ ਡਰਾਵਾ ਦੇ ਰਹੇ ਹੋ ਤੁਹਾਨੂੰ ਪਤਾ ਕਿ ਇੱਕ ਐਸੀ ਵਰਦੀ ਜਿਹਨੂੰ ਮੈਂ ਸਲੂਟ ਕਰਦਾ ਸਵੇਰੇ ਸ਼ਾਮ ਪੰਜਾਬ ਪੁਲਿਸ ਦੇ ਹਰ ਅਫਸਰ ਸਾਹਿਬਾਨ ਚਾਹੇ ਉਹ ਕੱਲ ਜੁਆਇਨ ਕੀਤਾ ਚਾਹੇ ਕਿੰਨੇ ਸਾਲਾਂ ਤੋਂ ਮੈਨੂੰ ਹਮੇਸ਼ਾ ਸਲੂਟ ਹੈ ਤੇ ਕੋਵਿਡ ਦੇ ਵਿੱਚ ਸਾਡੀ ਪੰਜਾਬ ਪੁਲਿਸ ਨੇ ਪਹਿਲਾਂ ਹੀ ਸੰਤਾਪ ਹੋ ਗਿਆ ਜਦੋਂ ਪੰਜਾਬ ਦੇ ਹਾਲਾਤ ਖਰਾਬ ਸੀ ਕਿੰਨੇ ਸਾਡੇ ਨੌਜਵਾਨ ਪੰਜਾਬ ਪੁਲਿਸ ਅਫਸਰ ਜਿਹੜੇ ਸ਼ਹੀਦ ਹੋਏ ਆ ਅਤੇ ਕੋਵਿਡ ਵਿੱਚ ਕਿੰਨੀਆਂ ਸ਼ਹੀਦੀਆਂ ਪਾਈਆਂ ਆ ਮੈਂ ਇਹਨਾਂ ਨੂੰ ਸਲਾਮ ਕਰਦਾ ਬਟ ਤੁਸੀਂ ਇੱਕ ਐਸੇ ਪੁਲਿਸ ਅਫਸਰ ਹੋ ਜਿੱਥੇ ਵੀ ਜਾਂਦੇ ਹੋ ਹਮੇਸ਼ਾ ਹੀ ਉੱਥੇ ਗੜਬੜ ਹੁੰਦੀ ਆ ਔਰ ਇੱਥੇ ਤੱਕ ਕਿ ਤੁਹਾਨੂੰ ਜਿਹੜੇ ਮੰਤਰੀ ਨੇ ਉਹਨਾਂ ਵੱਲੋਂ ਵੀ ਤੁਹਾਨੂੰ ਮੇਰੇ ਖਿਆਲ ਕਿ ਕੁਝ ਕਾਲ ਆ ਚੁੱਕੇ ਨੇ ਆਲਰੇਡੀ ਯੂ ਨੋ ਦੈਟ ਵੈਰੀ ਵੈਲ ਤੂੰ ਸਮਝ ਗਿਆ ਮੈਂ ਕੀ ਕਹਿ ਰਿਹਾ ਮੇਰਾ ਇਸ਼ਾਰਾ ਕਿੱਧਰ ਜਾ ਰਿਹਾ ਇੰਸਪੈਕਟਰ ਸਾਹਿਬ ਯੂ ਸ਼ੁੱਡ ਕੇਅਰਫੁਲ ਕਿ ਤੁਸੀਂ ਆਪਣੀ ਜੌਬ ਕਾਨੂੰਨ ਦੇ ਵਿੱਚ ਰਹਿ ਕੇ ਕਰ ਸਕਦੇ ਹੋ ਔਰ ਤੁਸੀਂ ਕਿਸੇ ਨੂੰ ਥਰੈਟ ਨਹੀਂ ਕਰ ਸਕਦੇ ਔਰ ਇਸ ਮਾਮਲੇ ਬਾਰੇ ਜਿਹੜਾ ਅਗਲਾ ਕੇਸ ਉਹ ਐਸ ਐਸ ਪੀ ਸਾਹਿਬ ਹੈਂਡਲ ਕਰਨਗੇ ਪਰ ਜਿੱਥੇ ਵੀ ਤੁਸੀਂ ਗਏ ਤੁਹਾਡੇ 'ਤੇ ਹਾਲੇ ਵੀ ਦੋ
ਕੇਸਾਂ ਦੀ ਇਨਕੁਆਇਰੀ ਚੱਲ ਰਹੀ ਹੈ। ਮੈਂ ਚਾਹੁੰਦਾ ਕਿ ਤੁਹਾਨੂੰ ਇਨਸਾਫ਼ ਮਿਲਣਾ ਚਾਹੀਦਾ, ਤੁਹਾਨੂੰ ਇਨਸਾਫ਼ ਮਿਲੇ, ਹਰ ਇੱਕ ਨੂੰ ਇਨਸਾਫ਼ ਮਿਲੇ, ਔਰ ਤੁਸੀਂ ਵੀ ਗੁਰਪਿੰਦਰ ਨੂੰ ਤੁਸੀਂ ਗੁਰਪਿੰਦਰ ਨੂੰ ਤੁਸੀਂ ਡਰਾਉਣ ਧਮਕਾਉਣ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਆਲਰੇਡੀ ਦੂਜੀ ਪਾਰਟੀ 'ਤੇ ਪਰਚਾ ਦਰਜ ਹੋ ਚੁੱਕਾ। ਤੁਹਾਨੂੰ ਪਤਾ ਇਸ ਚੀਜ਼ ਦਾ ਕਿ ਉਹਨਾਂ 'ਤੇ ਪਰਚਾ ਐਫ ਆਈ ਆਰ ਦਰਜ ਹੋ ਗਈ ਆ। ਤੁਸੀਂ ਪੁਲਿਸ ਵਿੱਚ ਹੋ, ਤੁਸੀਂ ਥਾਣੇ ਦੇ ਇੰਚਾਰਜ ਹੋ, ਤੁਹਾਡਾ ਸਤਿਕਾਰ ਹੈ, ਤੁਹਾਨੂੰ ਪਤਾ ਲੱਗ ਗਿਆ ਕਿ ਐਫ ਆਈ ਆਰ ਦਰਜ ਹੋ ਗਈ ਆ। ਸੰਦੀਪ ਤੂੰ ਸਾਡੀ ਧੀ ਹੋ, ਇੱਦਾਂ ਨਹੀਂ ਕਹਿੰਦਾ ਬੇਟਾ, ਇਹ ਸ਼ਬਦ ਨਹੀਂ ਵਰਤੀ ਦੇ। ਸੰਦੀਪ ਜੀ ਮੈਂ ਨੀ ਕਹਿ ਰਿਹਾ, ਪੰਜਾਬ ਦੇ ਡਿਪਟੀ ਸੁਪਰਡੈਂਟ ਪੁਲਿਸ ਜਿਨ੍ਹਾਂ ਦੇ ਕੋਲ ਇਹਨਾਂ ਨੇ ਸ਼ਿਕਾਇਤ ਕੀਤੀ ਸੀ ਐਸ ਐਸ ਪੀ ਸਾਹਿਬ ਦੇ ਕੋਲ, ਉਹਨਾਂ ਨੇ ਫਾਰਵਰਡ ਕੀਤੀ ਸੀ ਡਿਪਟੀ ਸਾਹਿਬ ਨੂੰ, ਡਿਪਟੀ ਸਾਹਿਬ ਅੱਜ ਪਲੋਨ ਦੇ ਵਿੱਚ ਕਹਿ ਗਏ ਨੇ ਕਿ ਅਸੀਂ ਇਹਨਾਂ ਤੇ ਪਰਚਾ ਦਰਜ ਕਰ ਦਿੱਤਾ ਹੈ, ਅੱਜ ਦੀ ਗੱਲ ਹੈ। ਤੁਸੀਂ ਕਿਵੇਂ ਕਹਿ ਸਕਦੇ, ਤੁਸੀਂ ਮੰਨਦੇ ਕਿਉਂ ਨਹੀਂ ਹੋ? ਨਾ ਇੰਸਪੈਕਟਰ ਮੰਨ ਰਹੇ ਆ, ਨਾ ਤੁਸੀਂ ਮਰ ਰਹੇ ਹੋ, ਤੁਸੀਂ ਕਿੱਥੇ ਬੈਠੇ ਹੋ? ਇੰਸਪੈਕਟਰ ਸਾਹਿਬ ਤੁਹਾਡੀ ਨੌਲੇਜ ਵਿੱਚ ਹੈ, ਤੁਸੀਂ ਮੈਨੂੰ ਦੱਸੋ ਕਿ ਇਹ ਪਰਚਾ ਦਰਜ ਹੋ ਚੁੱਕਾ ਜਾਂ ਸਰ ਨੋ? ਸਰ ਮੇਰੇ ਥਾਣੇ ਦਾ ਨਹੀਂ ਮੈਟਰ ਹੈਗਾ ਸਰ, ਮੇਰੇ ਧਿਆਨ ਨਹੀਂ। ਠੀਕ ਹੈ, ਮੈਂ ਤਾਂ ਤੁਹਾਨੂੰ ਨਹੀਂ ਪਤਾ ਪਰਚਾ ਦਰਜ ਹੋਇਆ ਜਾਂ ਨਹੀਂ ਹੋਇਆ, ਪਰ ਤੁਸੀਂ ਇਹ ਨਹੀਂ ਕਹਿ ਸਕਦੇ ਇਦਾਂ ਨਹੀਂ ਹੋਇਆ ਦਰਜ। ਤੁਸੀਂ ਕੁਛ ਕਰ ਹੋਇਆ ਜੇ ਇਨਕੁਆਇਰੀ ਅਸੀਂ ਡੀਐਸਪੀ ਸਾਹਿਬ ਨੇ ਕਰਤੀ ਤਾਂ ਐਸਆਈਟੀ ਸਾਹਿਬ ਦੇ ਉਹਦੇ ਉਹਨਾਂ ਨੇ ਜੇ ਉਹ ਕਰਨਾ ਜਿਹੜੇ ਥਾਣੇ 'ਚ ਹੋਣਾ ਸਰ, ਜਿਹੜੇ ਥਾਣੇ 'ਚ ਹੋਣਾ ਵੀ ਨਹੀਂ। ਆਈ ਸੀ, ਸੋ ਤੁਹਾਨੂੰ ਇਸ ਕੇਸ ਬਾਰੇ ਨਹੀਂ ਪਤਾ? ਤੁਹਾਨੂੰ ਪਤਾ ਕਿ ਜਦ ਤੁਸੀਂ ਸਾਡਾ ਫੋਨ ਨਹੀਂ ਚੁੱਕਿਆ, ਮੈਂ ਉਹਨਾਂ ਤੋਂ ਫੋਨ ਕਰਾਇਆ, ਤਾਂ ਤੁਸੀਂ ਸਾਡਾ ਫੋਨ ਚੁੱਕਿਆ? ਠੀਕ ਹੈ, ਸੋ ਉਹਨਾਂ ਨੇ ਤੁਹਾਨੂੰ ਦੱਸਿਆ ਨੀ ਕਿ ਪਰਚਾ ਆਲਰੇਡੀ ਦਰਜ ਹੋ ਚੁੱਕਾ? ਦੱਸਿਆ ਨਾ। ਥੈਂਕ ਯੂ ਸੋ ਮਚ, ਬਾਏ ਨਾਓ। ਥੈਂਕ ਯੂ ਸੋ ਮਚ ਇੰਸਪੈਕਟਰ ਸਾਹਿਬ, ਔਰ ਵੱਡ ਸਮੇਂ ਦੀ ਅਡੀਕ ਕੀਤੀ ਜਾਵੇ, ਧੰਨਵਾਦ। ਔਰ ਇਨਸਾਫ਼ ਤੁਹਾਨੂੰ ਮਿਲਣਾ ਚਾਹੀਦਾ ਹਰ ਇੱਕ ਨੂੰ, ਬੜੀ ਮਿਹਰਬਾਨੀ। ਹੁਣ ਅਸੀਂ ਪ੍ਰੋਸੀਡ ਕਰਦੇ ਹਾਂ, ਕੁਛ ਸਿਕਸ਼ਤ ਬਾਅਦ ਸਾਡੇ ਗੈਸਟ ਜਿਹੜੇ ਨੇ, ਸਾਡੀ ਸੰਦੀਪ ਧੀ ਰਾਣੀ ਹੈ, ਇਹਦੇ ਆਪਣੇ ਵਿਚਾਰ ਨੇ ਬੱਚੇ ਦੇ, ਔਰ ਇਹ ਕੈਨੇਡਾ ਵਿੱਚ ਨੇ, ਇਹਨਾਂ ਨੂੰ ਸ਼ਾਇਦ ਨਹੀਂ ਪਤਾ। ਆਪਣੇ ਸੰਦੀਪ ਜੀ ਨੂੰ ਲਾਈਨ ਦਿਓ ਇੱਕ ਮਿੰਟ ਲਈ। ਸੰਦੀਪ ਬੇਟਾ, ਸ਼ਾਇਦ ਤੁਹਾਡੇ ਕੋਲ ਹਾਲੇ ਇਨਫੋਰਮੇਸ਼ਨ ਨਹੀਂ ਮਿਲੀ, ਇਹ ਲੇਟਲੀ ਇਨਵੈਸਟੀਗੇਸ਼ਨ ਤੋਂ ਬਾਅਦ ਅੱਜ ਡਿਪਟੀ ਸੁਪਰਡੈਂਟ ਪੁਲਿਸ ਨੇ ਆਲਰੇਡੀ ਪ੍ਰੈਸ ਰਿਲੀਜ਼ ਦੇ ਦਿੱਤੀ ਹੈ ਕਿ ਅਸੀਂ ਇਹਨਾਂ ਤੇ ਪਰਚਾ ਕਰ ਚੁੱਕੇ ਹਾਂ। ਮੈਨੂੰ ਅਫਸੋਸ ਹੈ। ਥੈਂਕ ਯੂ ਸੋ ਮਚ। ਨੋ ਵਰੀ ਸਰ, ਕੋਈ ਗੱਲ ਨਹੀਂ ਸਰ, ਮੇਰੀ ਐਸਐਸਪੀ ਸਰ ਨਾਲ ਥੋੜੇ ਦਿਨ ਪਹਿਲਾਂ ਹੀ ਗੱਲ ਹੋ ਗਈ ਹੈ ਇਹ ਚੀਜ਼ ਬਾਰੇ। ਈਵਨ ਕਿ ਮੈਂ ਕਾਂਗੜ ਮੰਤਰੀ ਸਾਹਿਬ ਨੂੰ ਵੀ ਫੋਨ ਕੀਤਾ ਸੀਗਾ, ਮੈਂ ਕਿਹਾ ਸਰ ਉਹਨਾਂ ਨੂੰ ਤਾਂ ਸਰ ਮੈਂ ਮਿੰਨਤ ਤਰਲੇ ਲਈ ਪਹਿਲਾਂ ਫੋਨ ਕੀਤਾ ਸੀ ਵੀ ਸਰ ਮੇਰਾ ਘਰ ਵਸਾ ਦਿਓ, ਮੈਂ ਕਿਤੇ ਇਹਨਾਂ ਨੂੰ ਛੱਡਣਾ ਨਹੀਂ ਚਾਹੁੰਦੀ ਵੀ ਇਹ ਪਹਿਲਾਂ ਨਾਬਾਲਕ ਹੈ, ਹਜੇ 19.5 ਸਾਲਾਂ ਦਾ ਮੁੰਡਾ, ਹਜੇ ਅਗਸਤ 'ਚ ਜਾ ਕੇ ਉਹ ਚੀਜ਼ ਦਾ ਵੀ ਏਜ ਦਾ ਵੀ ਇਹਨਾਂ ਨੇ ਸਰ ਮੈਨੂੰ ਝੂਠ ਬੋਲਿਆ। ਸੰਦੀਪ ਜੀ ਤੁਸੀਂ ਬਸ ਸਿਆਣੇ ਹੋ। ਸੰਦੀਪ ਜੀ ਮੇਰਾ ਸਵਾਲ ਹੈ, ਤੁਸੀਂ ਚਾਹੁੰਦੇ ਹੋ ਕਿ ਪੈਚਅਪ ਕਰਨਾ ਜੇ ਮੈਂ ਉਹਨਾਂ ਨੂੰ ਕਹਾਂ ਕਿ ਨੋ ਵੇ ਸਰ, ਇਸ ਟਾਈਮ ਤੇ ਜਿਹੜੀ ਇਹਨੇ ਇੱਥੇ ਆ ਕੇ ਮੇਰੇ ਕੈਰੇਕਟਰ ਤੇ ਉਂਗਲਾਂ ਚੱਕੀਆਂ ਨੇ ਨਾ ਸਰ, 2.5 ਸਾਲ ਮਿਹਨਤਾਂ ਕਰਕੇ ਕਿਸੇ ਕੁੜੀ ਦਾ ਰਿਸ਼ਤਾ, ਮੈਂ ਉਦੋਂ ਜਦੋਂ ਇਹਨੇ ਮੈਨੂੰ ਸਿੱਧਾ ਫੋਨ ਲਾਇਆ ਨਾ ਸਰ, ਮੈਂ ਇਹਨੂੰ ਇੱਕ ਗੱਲ ਕਹੀ ਸੀ, ਮੈਂ ਕਿਹਾ ਮੈਂ ਆਪਦੇ ਪਾਪਾ ਦੀ ਮਰਜ਼ੀ ਨਾਲ ਵਿਆਹ ਕਰਾਉਂਗੀ, ਤੈਨੂੰ ਕੋਈ ਵੀ ਮੇਰੇ ਨਾਲ ਮਾੜੀ ਮੋਟੀ ਵੀ ਲਗਾ ਹੈਗਾ ਤਾਂ ਯੂ ਸ਼ੁਡ ਟਾਕ ਟੂ ਮਾਈ ਡੈਡ, ਤੇ ਮੇਰੇ ਡੈਡ ਨੇ ਵਿਆਹ ਕੀਤਾ ਸਰ, ਤੇ ਜੇ ਹੁਣ ਮੇਰੇ ਕੈਰੇਕਟਰ ਤੇ ਉਂਗਲਾਂ ਉੱਠ ਹੀ ਗਈਆਂ ਤਾਂ ਸਰ ਆਈ ਵਿਲ ਨੈਵਰ ਐਵਰ ਕੰਟੀਨਿਊ ਵਿਦ ਦਿਸ ਪਰਸਨ। ਬੱਚਾ ਗਵਾਇਆ ਜ਼ਿੰਦਗੀ ਵਿੱਚ, ਪਹਿਲਾ ਬੱਚਾ ਸੀਗਾ, ਦੂਜਾ ਮੈਨੂੰ ਦੁੱਖ ਹੈ ਕਿ ਕਾਫੀ ਟ੍ਰਬਲ ਆਈ ਹੈ ਮੈਨੂੰ ਇਸ ਚੀਜ਼ ਦਾ ਬੜਾ ਅਫਸੋਸ ਹੈ। ਪੁੜੀਆਂ ਦਵਾਈਆਂ ਸਰ, ਦਵਾਈਆਂ ਵੀ ਮੁੰਡਾ ਹੋਵੇ ਤੇਰੇ, ਮੈਨੂੰ ਸਰ ਲੈ ਕੇ ਜਾਂਦੇ ਰਹੇ, ਮੈਂ ਕਿਹਾ ਵੀ ਤੁਸੀਂ ਆ, ਚਲੋ ਇਹ ਤੁਸੀਂ ਹੁਣ ਮਤਲਬ ਇੱਥੋਂ ਤੱਕ ਨਾ ਜਾਓ, ਮੈਂ ਚਾਹਾਂਗਾ ਕਿ ਆਉਣ ਵਾਲਾ ਸਮਾਂ ਚੱਲ ਦਾ ਸਮਾਜ ਸਰ, ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਸੋਸਾਇਟੀ 'ਚ ਇਹੋ ਜਿਹੇ ਬੰਦੇ ਰਹਿੰਦੇ ਆ ਭਗਤੇ ਭਾਈ ਕੇ। ਥੈਂਕ ਯੂ ਸੋ ਮਚ, ਮਿਹਰਬਾਨੀ। ਸੰਦੀਪ ਜੀ ਮੈਂ ਅੱਗੇ ਲੈ ਲਿਆ ਆਪ ਜੀ ਤੋਂ, ਆਉਣ ਵਾਲਾ ਸਮਾਂ ਤੁਹਾਡਾ ਖੁਸ਼ੀ ਹੋਵੇ। ਥੈਂਕ ਯੂ ਸਰ, ਥੈਂਕ ਯੂ ਫਾਰ ਕਮ, ਥੈਂਕਸ। ਪਲੀਜ਼ ਲੀਵ ਇਟ ਆਨ ਆਵਾਜ਼ ਪਲੀਜ਼, ਹਾਂਜੀ ਲੈਟ ਹਰ ਗੋ ਟੂ ਸੇ। ਹਾਂਜੀ ਸੰਦੀਪ ਜੀ ਬੜੀ ਮਿਹਰਬਾਨੀ, ਮੈਂ ਅੱਗੇ ਲੈ ਰਿਹਾ ਆਪ ਜੀ ਤੋਂ। ਥੈਂਕ ਯੂ ਸੋ ਮਚ ਸਰ, ਸਤਿ ਸ਼੍ਰੀ ਅਕਾਲ ਜੀ, ਬਾਏ ਨਾ। ਸੋ ਗੁਆਂਡਾ ਪੰਜਾਬ 'ਚ ਇਹ ਸੀ ਸਾਡੀ ਸਟੋਰੀ ਜਿਹੜੀ ਕਿ ਤੁਸੀਂ ਸੁਣੀ ਹੈ, ਔਰ ਇਸ ਦੇ ਵਿੱਚ ਅਸੀਂ ਦੱਸੀਏ ਕਿ ਪਰਚਾ ਔਰ ਰਜਿਸਟਰ ਹੋ ਚੁੱਕਾ।